हार्दिक स्वागत करदा साउथ एशियन अनलिमिटेड ते यू वाचिंग प्राइम प्लस टीवी। जिदा कि ਤੁਹਾਨੂੰ ਪਤਾ ਹੈਗਾ ਹਰ ਹਫਤੇ ਹਰ ਦਿਨ ਇੱਕ ਨਵਾਂ ਮਹਿਮਾਨ ਸਾਡੇ ਸਟੂਡੀਓ ਦੇ ਵਿੱਚ ਆਉਂਦਾ ਔਰ ਜਿਹੜਾ ਵੀ ਹੌਟੈਸਟ ਟੌਪਿਕ ਆ ਉਹਨੂੰ ਅਸੀਂ ਡਿਸਕਸ ਕਰੀਦਾ। ਅੱਜ ਦਾ ਹੌਟੈਸਟ ਟੌਪਿਕ ਜਿਹੜਾ ਅਸੀਂ ਚੂਜ਼ ਕੀਤਾ ਉਹ ਇੱਕ ਨਹੀਂ ਬਲਕਿ ਦੋ ਆ। ਇੱਕ ਤਰਫ ਨੈਫਟਾ, ਦੂਸਰੇ ਤਰਫ ਕੈਨਬਸ ਜਿਹੜਾ 17 ਅਕਤੂਬਰ ਨੂੰ ਲੀਗਲਾਈਜ਼ ਹੋ ਗਿਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਔਰ ਇਹ ਤੋਂ ਪਰਫੈਕਟ ਮਹਿਮਾਨ ਮੈਨੂੰ ਲੱਗਦਾ ਮੈਨੂੰ ਨਹੀਂ ਮਿਲ ਸਕਦਾ ਹੀ। ਬਹੁਤ ਹੀ ਖਾਸ ਮਹਿਮਾਨ ਆ ਸਾਡੇ, ਬਹੁਤ ਹੀ ਇੰਟਰਸਟਿੰਗ ਮਹਿਮਾਨ ਹੈਗੇ ਆ। ਮੈਂਬਰ ਆਫ ਪਾਰਲੀਮੈਂਟ ਰਾਜ ਗ੍ਰੇਵਾਲ ਬਰੈਂਪਟਨ ਈਸਟ ਤੋਂ ਔਰ 2015 ਤੋਂ ਸਰਵ ਕਰ ਰਹੇ ਆ ਐਜ਼ ਅ ਮੈਂਬਰ ਆਫ ਪਾਰਲੀਮੈਂਟ ਔਰ ਬਹੁਤ ਹੀ ਬਿਹਤਰੀਨ ਕੰਮ ਕਰ ਰਹੇ ਆ। ਰਾਜ ਜੀ, ਵੈਲਕਮ ਟੂ ਸਾਊਥ ਏਸ਼ੀਅਨ। ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ ਤੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਟਸ ਅ ਪਲੇਜ਼ਰ ਟੂ ਬੀ ਹੇਅਰ ਵੀਰ ਜੀ। Total pleasure, Raji, and I've been following you since those campaign days. जब 2015 ਦੇ elections ਤੋਂ ਪਹਿਲਾਂ you were door knocking. ਸਾਡੇ door ਤੇ ਵੀ ਆਏ ਸੀ। I live in right here, Brampton East ਦੇ ਵਿੱਚ, and I've been following you since those days. ਤਦ ਵੀ ਮੌਕਾ ਮਿਲਿਆ ਤੁਹਾਨੂੰ ਇੰਟਰਵਿਊ ਕਰਨ ਦਾ, and ਇੱਕ ਚੀਜ਼ ਜ਼ਰੂਰ ਕਹਿਣਾ ਚਾਹੂੰਗਾ ਇੰਟਰਵਿਊ ਸ਼ੁਰੂ ਕਰਨ ਤੋਂ ਪਹਿਲਾਂ is ਕਿ you've always been out there, you've been working hard, and on air ਵੀ ਮੈਂ ਇਹ ਚੀਜ਼ ਕਹਿਣਾ ਚਾਹੂੰਗਾ ਕਿ ਕਮਿਊਨਿਟੀ ਤੁਹਾਡੇ ਬਾਰੇ ਜਦ ਵੀ ਗੱਲ ਕਰਦੀ ਆ ਇੱਕ ਪੋਜ਼ਿਟਿਵ ਸੌਰਟ ਆਫ ਫੀਡਬੈਕ ਮੀਡੀਆ ਨੂੰ ਮਿਲਦਾ। ਬਿਕਾਜ਼ ਆਈ ਆਲਵੇਜ਼ ਸੇ ਮੀਡੀਆ ਦੀ ਆਪਣੀ ਆਵਾਜ਼ ਤੋਂ ਜ਼ਿਆਦਾ ਆਵਾਜ਼ ਸਾਡੀ ਹੈਗੀ ਆ ਜਿਹੜੀ ਕਮਿਊਨਿਟੀ ਦੀ ਆਵਾਜ਼ ਆ, ਲੋਕਾਂ ਦੀ ਆਵਾਜ਼ ਆ, ਜੋ ਲੋਕ ਕਹਿੰਦੇ ਆ ਅਸੀਂ ਉਹਨਾਂ ਦਾ ਮਾਊਥ ਪੀਸ ਬਣਦੇ ਆ। ਸੋ ਤੁਹਾਡੀ ਜਰਨੀ ਤੁਹਾਡੇ ਹਿਸਾਬ ਨਾਲ ਮੈਂ ਚਾਹੂੰਗਾ ਕਿ 2015 ਤੋਂ ਲੈ ਕੇ 18 ਤੱਕ ਜਿਹੜੀ ਜਰਨੀ ਰਹੀ ਆ ਉਹਨੂੰ ਥੋੜਾ ਜਿਹਾ ਅਸੀਂ ਡਿਸਕਸ ਕਰ ਲਈਏ। ਜੀ ਸੋ ਸਭ ਤੋਂ ਪਹਿਲਾਂ ਅਸੀਂ ਕਦੇ ਭੁੱਲ ਨਹੀਂ ਸਕਦੇ that ਬਰੈਂਪਟਨ ਈਸਟ ਦੇ ਲੋਕਾਂ ਨੇ ਸਾਨੂੰ ਮੌਕਾ ਦਿੱਤਾ ਉਹਨਾਂ ਦੀ ਆਵਾਜ਼ ਬਣਨ ਨੂੰ, ਉਹਨਾਂ ਦੇ MP ਬਣਨ ਨੂੰ। ਸੋ ਉਹਦਾ ਹਮੇਸ਼ਾ ਅਸੀਂ ਧੰਨਵਾਦ ਕਰਦੇ ਹਾਂ। ਪਿਛਲੇ 3 ਸਾਲਾਂ ਦੇ ਵਿੱਚ ਸਾਡੀ ਨੰਬਰ 1 ਪ੍ਰਾਇਓਰਿਟੀ ਉਹੀ ਸੀਗੀ that 2015 ਦੇ ਵਿੱਚ ਜਿਹੜਾ ਅਸੀਂ ਵਾਅਦਾ ਕੀਤਾ ਸੀਗਾ that ਅਸੀਂ ਹਮੇਸ਼ਾ ਹਾਜ਼ਰ ਹੋਵਾਂਗੇ ਲੋਕਾਂ ਵਾਸਤੇ, that ਤੁਸੀਂ ਜਦੋਂ ਮਰਜ਼ੀ ਆਪਣੇ MP ਨੂੰ ਸਿੱਧਾ ਫੋਨ ਕਰ ਸਕਦੇ ਆ। ਅਸੀਂ ਉਸ ਚੀਜ਼ ਤੇ ਕਦੇ ਹਟੇ ਨਹੀਂ ਹੈਗੇ ਆ। I return my calls every evening। ਅਸੀਂ ਲੋਕਾਂ ਨੂੰ ਵੀਕਐਂਡ ਤੇ ਵੀ ਮਿਲਦੇ ਆ, ਈਵਨਿੰਗ 'ਤੇ ਵੀ ਮਿਲਦੇ ਆ, ਬਿਕਾਜ਼ ਕਦੇ 9 to 5 ਜਦੋਂ ਸਾਡਾ ਦਫ਼ਤਰ ਖੁੱਲ੍ਹਾ ਹੁੰਦਾ ਲੋਕੀ ਕੰਮ 'ਤੇ ਗਏ ਹੋਏ ਆ, ਬਟ ਸਾਡੀ ਜੌਬ ਹੈਗੀ ਆ ਟੂ ਹੈਲਪ ਲੋਕੀ ਸੋਲਵ ਦੇਅਰ ਪ੍ਰੋਬਲਮਸ। ਨਾ ਮੈਂ ਇਹ ਵੀ ਨਾਲ ਕਹਿਣਾ ਚਾਹੁੰਦਾ that ਹਰੇਕ ਫਾਈਲ ਦੀ 100% ਸਕਸੈਸ ਰੇਟ ਤਾਂ ਨਹੀਂ ਹੈਗੀ, ਪਰ ਹਰੇਕ ਫਾਈਲ ਦੀ ਪੂਰੀ ਮਿਹਨਤ ਤਾਂ ਜ਼ਰੂਰ ਹੈਗੀ ਆ। ਅਸੀਂ ਐਬਸੋਲੂਟਲੀ ਮੈਂ ਤੇ ਮੇਰੀ ਸਟਾਫ ਆਪਣੀ ਬੈਸਟ ਟਰਾਈ ਕਰਦੇ ਹਾਂ ਟੂ ਸੋਲਵ ਪੀਪਲਸ ਪ੍ਰੋਬਲਮਸ। ਦੂਜੀ ਗੱਲ ਲਿਬਰਲ ਪਾਰਟੀ ਆਫ ਕੈਨੇਡਾ ਨੇ 10 ਸਾਲਾਂ ਬਾਅਦ ਸਰਕਾਰ ਬਣਾਈ ਆ, that ਉਹ 10 ਸਾਲਾਂ ਦੇ ਵਿੱਚ ਕਿੰਨਾ ਨੁਕਸਾਨ ਹੋਇਆ ਸਾਡੀ ਇਕੋਨਮੀ ਨੂੰ, ਸਾਡੀ ਇਮੀਗ੍ਰੇਸ਼ਨ ਸਿਸਟਮ ਦੇ ਨੂੰ, ਸਾਡੀ ਵਰਲਡ ਸਟੈਂਡਿੰਗ ਦੇ ਵਿੱਚ। ਉਹਦੇ ਵਿੱਚ ਇਕੋਨਮੀ ਤੇ ਨੰਬਰ 1 ਚੀਜ਼ ਜਿੱਥੇ ਅਸੀਂ ਚਾਹੁੰਦੇ ਸੀਗੇ ਮਿਡਲ ਕਲਾਸ ਦੀ ਹੈਲਪ ਕਰਨੀ ਚਾਹੁੰਦੇ ਆ, ਅਸੀਂ ਪਹਿਲਾ ਜਿਹੜਾ ਕਾਨੂੰਨ ਪਾਸ ਕੀਤਾ ਸੀਗਾ ਉਹ ਅਸੀਂ ਮਿਡਲ ਕਲਾਸ ਇਨਕਮ ਟੈਕਸ ਘਟਾਇਆ ਤੇ ਅਮੀਰਾਂ ਦੇ ਵਧਾਏ ਟੈਕਸਿਸ। ਠੀਕ ਹੈ ਜੀ। ਇਹਦੇ ਨਾਲ ਅਸੀਂ ਕੈਨੇਡਾ ਚਾਈਲਡ ਬੈਨੀਫਿਟ ਇੰਟਰੋਡਿਊਸ ਕੀਤਾ ਸੀਗਾ, ਜਿੱਥੇ ਪਰਿਵਾਰ ਬਾਰੇ ਆਪਣੇ ਬੱਚੇ ਬਾਰੇ ਪਰਿਵਾਰ ਹੈਗੇ ਆ ਉਹਨਾਂ ਨੂੰ ਜ਼ਿਆਦਾ ਪੈਸੇ ਆਫਟਰ ਟੈਕਸ ਅਸੀਂ ਦੇਣਾ ਚਾਹੁੰਦੇ ਸੀਗੇ, ਐਂਡ ਵੀ ਸਟਾਪ ਗਿਵਿੰਗ ਚੈਕਸ ਟੂ ਮਿਲੀਅਨਰਸ। ਇਹਦੇ ਨਾਲ ਪਿਛਲੇ 3 ਸਾਲਾਂ ਦੇ ਵਿੱਚ ਆਲਮੋਸਟ 6 ਲੱਖ ਜੌਬ ਕ੍ਰੀਏਟ ਹੋਈ ਆ ਸਾਡੀ ਸਰਕਾਰ ਤੋਂ। ਅਨਐਮਪਲੋਇਮੈਂਟ ਹੈਗੀ at 5.9%, the lowest rate in almost 70 years. The fastest growing economy in the G7. I mean, these are actual facts. I mean, opposition parties jo marji keh sakte hai, but on the economy, the Liberal Party of Canada, Justin Trudeau, Pradhan Mantri apne ne deliver ਕੀਤਾ ਹੋਇਆ to ensure that ਉਹੀ ਜਿਹੜੇ ਸੁਪਨੇ ਆਪਣੇ ਸਾਰੇ ਲੈ ਕੇ ਆਉਂਦੇ ਆ, ਜਿਹੜੇ ਤੁਸੀਂ ਮਿਹਨਤ ਕਰਦੇ ਆ ਤੁਸੀਂ ਕਾਮਯਾਬ ਹੋ ਸਕਦੇ ਆ ਕੈਨੇਡਾ ਦੇ ਵਿੱਚ। That's where government policy matters, and that's where we're working hard to deliver. ਰਾਜੀ, ਇਹ ਤਾਂ ਹੋ ਗਿਆ 3 ਸਾਲ ਦਾ ਜਿਹੜਾ ਸਾਰਾ ਕੰਮ ਕੀਤਾ ਹੈਗਾ, ਐਂਡ ਯੂ ਸਟਿਲ ਐਟ ਇਟ। ਆਉਣ ਵਾਲੇ ਦਿਨਾਂ ਦੇ ਵਿੱਚ ਇਲੈਕਸ਼ਨਸ ਵੀ ਹੋਊਗੇ, ਉਹਦੇ ਬਾਰੇ ਵੀ ਅਸੀਂ ਥੋੜੀ ਬਹੁਤ ਡਿਸਕਸ਼ਨ ਜ਼ਰੂਰ ਕਰਾਂਗੇ। ਲੇਕਿਨ ਪਿਛਲੇ ਕੁਝ ਮਹੀਨਿਆਂ ਤੋਂ ਜਿਹੜਾ ਹੌਟੈਸਟ ਟੌਪਿਕ ਚੱਲ ਰਿਹਾ ਹੈਗਾ ਜਿਹਦੇ ਵਿੱਚ ਲਿਬਰਲ ਸਰਕਾਰ ਔਰ ਤੁਹਾਡੀ ਸਰਕਾਰ ਐਂਡ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਦੀ ਸੌਰਟ ਆਫ ਮੇਕ ਔਰ ਬ੍ਰੇਕ ਸਿਚੁਏਸ਼ਨ ਬਣੀ ਹੋਈ ਆ ਬਿਕਾਜ਼ ਨੈਫਟਾ ਨੂੰ ਲੈ ਕੇ। what exactly is going on with the NAFTA right now? Presently ਜਦ ਅਸੀਂ ਗੱਲ ਅਕਤੂਬਰ ਦੇ ਮਹੀਨੇ ਦੇ ਵਿੱਚ ਕਰ ਰਹੇ ਹਾਂ, who's gain, who's loss? ਕਿਉਂਕਿ ਕਿਤੇ ਨਾ ਕਿਤੇ ਇੱਦਾਂ ਦੇਖਿਆ ਜਾ ਰਿਹਾ ਕਿ ਪ੍ਰੈਜ਼ੀਡੈਂਟ ਟਰੰਪ ਦੀ ਜਿਹੜੀ ਆਰਮ ਟਵਿਸਟਿੰਗ ਪਾਲਿਸੀ ਹੈਗੀ ਆ, ਕਿਉਂਕਿ ਹਰ ਡੀਲ ਨੂੰ ਉਹ ਆਪਣੇ ਤਰੀਕੇ ਨਾਲ ਕਰਨ ਲਈ ਪੂਰਾ ਆਰਮ ਟਵਿਸਟਿੰਗ ਕਰਦੇ ਆ, ਜਿਹੜਾ ਕਿ ਨਾਰਥ ਕੋਰੀਆ ਨਾਲ ਵੀ, ਕਿਮ ਜੋਂਗ ਨਾਲ ਵੀ ਇਨ ਅ ਵੇ ਜਿਹੜੀ ਉਹਨਾਂ ਨੇ ਸੈਂਕਸ਼ਨਸ ਲਗਾਉਣ ਦੀ ਧਮਕੀ ਦਿੱਤੀ, ਐਂਡ ਦੈਨ ਹੀ ਫਾਈਨਲੀ ਸੌਰਟ ਆਫ ਟਰਾਈਜ਼ ਟੂ ਹੈਜ਼ ਹਿਜ਼ ਵੇ। ਇਸ ਸਿਚੁਏਸ਼ਨ ਦੇ ਵਿੱਚ ਇਜ਼ ਪ੍ਰੈਜ਼ੀਡੈਂਟ ਟਰੰਪ ਵੀ ਭਾਰੀ ਪੈ ਰਹੇ ਆ ਜਾਂ ਸਾਡੇ ਪ੍ਰਾਈਮ ਮਿਨਿਸਟਰ ਟਰੂਡੋ ਜਿਹੜੇ ਆ ਦਮਖਮ ਨਾਲ ਲੜ ਰਹੇ ਆ ਪੂਰਾ?
ਸੋ ਸਭ ਤੋਂ ਪਹਿਲਾਂ ਜਿਹੜੀ NAFTA ਦੀ ਫੈਕਟਸ ਆਪਾਂ ਲੇਆਊਟ ਕਰਦੇ ਹਾਂ ਠੀਕ ਹੈ ਜੀ ਇਹ ਅਗਰੀਮੈਂਟ ਹੈਗੀ ਆ ਆਲਮੋਸਟ 30 ਸਾਲ ਪੁਰਾਣੀ 1984 ਦੇ ਵਿੱਚ ਬ੍ਰਾਇਨ ਮਰੂਨੀ ਪ੍ਰਾਈਮ ਮਿਨਿਸਟਰ ਸੀਗਾ ਉਦੋਂ ਇਹ ਸਾਈਨ ਹੋਈ ਸੀ ਸੋ ਜਿਹੜੀ ਮਾਡਰਨਾਈਜੇਸ਼ਨ NAFTA ਦੀ ਹੋਣੀ ਚਾਹੀਦੀ ਸੀਗੀ ਉਹ ਨੰਬਰ 1 ਪ੍ਰਾਇੋਰਟੀ ਤੇ ਚੈੱਕ ਆ that United States Mexico Canada agreement ਜਿਹੜੀ ਨਵੀਂ ਸਾਈਨ ਹੋਈ ਆ is a win-win-win for all three countries but ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ that ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਮਿਨਿਸਟਰ ਕ੍ਰਿਸਟੋਫਰ ਫੀਲਡ ਨੇ ਜਿਵੇਂ ਮੈਕਸੀਕੋ ਨੇ ਕੈਪੀਚੂਲੇਟ ਕੀਤਾ ਅਮਰੀਕਾ ਤੇ ਕੈਨੇਡਾ ਨੇ ਕੈਪੀਚੂਲੇਟ ਨਹੀਂ ਕੀਤਾ ਵਿਦ ਅਮਰੀਕਾ ਆਪ ਨੂੰ ਦਰਸ਼ਕਾਂ ਨੂੰ ਇਹ ਵੀ ਅੰਡਰਸਟੈਂਡ ਕਰਨਾ ਚਾਹੁੰਦੇ that ਕੈਨੇਡਾ US ਦੀ ਜਿਹੜੀ ਰਿਲੇਸ਼ਨਸ਼ਿਪ ਆ ਇਨੀ ਡੂੰਗੀ ਰਿਲੇਸ਼ਨਸ਼ਿਪ ਆ ਇਸ the most important bilateral relationship in the entire world I mean ਹਰ ਇੱਕ ਦਿਨ 4 ਲੱਖ ਬੰਦਾ ਸਾਡੇ border cross ਕਰਦਾ ਠੀਕ ਹੈ ਜੀ 9 million American jobs ਅਮਰੀਕਾ ਦੇ ਵਿੱਚ jobs are tied directly to the Canadian economy ਸੋ ਇਹ ਅਮਰੀਕਾ ਵਾਸਤੇ ਵੀ ਫਾਇਦਾ ਇਹ ਕੈਨੇਡਾ ਵਾਸਤੇ ਵੀ ਫਾਇਦਾ ਜਿੱਥੇ ਆਪਣਾ ਦੇਸ਼ ਹੈਗਾ 36 million people ਅਮਰੀਕਾ ਹੈਗਾ 360 million ਠੀਕ ਹੈ 10 times more 10 times more ਠੀਕ ਹੈ ਜੀ ਆਪਣੀ $2 trillion ਦੀ ਇਕਨੋਮੀ ਆ ਉਹਨਾਂ ਦੀ 20 trillion ਦੀ ਇਕਨੋਮੀ ਬਟ ਜਿਹੜੀ ਯੂਨਾਈਟਿਡ ਸਟੇਟਸ ਮੈਕਸੀਕੋ ਕੈਨੇਡਾ ਐਗਰੀਮੈਂਟ ਉਹਦੇ ਵਿੱਚ ਦੋ ਚੀਜ਼ਾਂ ਮੇਰੇ opinion ਦੇ ਵਿੱਚ ਕਾਫੀ ਯੂਨੀਕ ਹੈਗੀਆਂ ਇੱਕ ਤਾਂ ਜਿਹੜੀ ਪ੍ਰੋਟੈਕਸ਼ਨ ਸਾਨੂੰ ਮਿਲੀ ਆ ਆਟੋ ਸੈਕਟਰ ਤੇ ਜੀ ਅੰਟੈਰੀਓ ਦੇ ਵਿੱਚ ਖਾਸ ਕਰਕੇ ਬਰੈਂਪਟਨ ਈਸਟ ਦੇ ਵਿੱਚ ਜਿੱਥੇ ਕ੍ਰਾਈਸਲਰ ਨੰਬਰ 1 EMPLOYER ਹੈਗਾ ਬਰੈਂਪਟਨ ਦੇ ਵਿੱਚ in number of employees ਤੇ ਉਹਦੇ ਨਾਲ ਸਪਲਾਇਰ ਸਾਡੇ ਵੀਰ ਜਿਹੜੇ ਟਰੱਕ ਚਲਾਉਂਦੇ ਅਮਰੀਕਾ ਨੂੰ ਮੈਨੂਫੈਕਚਰ ਦੇ ਵਿੱਚ ਚੀਜ਼ਾਂ ਚਲਾਉਂਦੇ ਆ ਉਹਦੇ ਵਿੱਚ we've protected the auto industry ਠੀਕ ਹੈ ਜੀ there's no tariffs that are going to be applied on autos up to a certain limit ਆਪਾਂ 1.6 million cars ਬਣਾਉਂਦੇ ਆ to the US the tariff limit is over 2.8 million so that's good for the Canadian economy ਦੂਜੀ ਗੱਲ ਆ that ਜਿਹੜੀ certainty ਇਹ ਨੰਬਰ 1 ਚੀਜ਼ ਆਪਣੇ ਲੋਕੀ ਹਮੇਸ਼ਾ ਭੁੱਲ ਜਾਂਦੇ ਆ that ਕੈਨੇਡਾ ਦੀ ਇਨਵੈਸਟਮੈਂਟ ਵਾਸਤੇ that ਲੋਕੀ ਜਿਹੜੇ ਬਾਹਰੋਂ ਆ ਕੇ ਕੈਨੇਡਾ ਦੇ ਵਿੱਚ ਇਨਵੈਸਟ ਕਰਨਾ ਚਾਹੁੰਦੇ ਆ they want access to the American market ਠੀਕ ਹੈ ਜੀ if you're setting up a factory in Canada you can only sell so much to Canadians because ਆਪਣਾ ਦੇਸ਼ ਹੈਗਾ 36 million consumers ਜਿੱਥੇ 360 million ਤੁਹਾਡੇ ਨਾਲ ਹੀ ਬੈਠਾ ਘਾਟਿਆਂ ਦੀ ਰਾਹ ਦੇ ਵਿੱਚ so they need to have access to the American market ਤੇ ਇਹਦੇ ਨਾਲ ਜਿਹੜੀ certainty the new agreement gives to the Canadian economy ਉਹਦੇ ਨਾਲ ਆਪਾਂ ਸਾਰੇ ਦੇਖੀ ਸੀਗੀ the stock market ਕਿਵੇਂ ਵਧੀਆ ਤਰੀਕੇ ਨਾਲ ਗਈ ਸੀਗੀ after the announcement because investor confidence is very important ਇਹਦੇ ਨਾਲ we also protected dairy I mean ਕਾਫੀ ਗਲਤ ਚਰਚਾ ਚੱਲਦੀ ਆ ਬਾਹਰ that ਅਸੀਂ ਆਪਣੀ farmers dairy farmers ਨੂੰ ਥੱਲੇ ਵੇਚਦਾ ਹੈਗਾ but the truth is this is that ਆਪਣੀ supply chain management ਜਿਹੜੀ ਆਪਣੀ dairy farmers ਨੂੰ protect ਕਰਦੀ ਆ ਸਿਰਫ ਅਸੀਂ 3.1% access ਦਿੱਤਾ to the American market 20 ਸਾਲਾਂ ਦੇ ਵਿੱਚ ਠੀਕ ਹੈ ਜੀ so spread over 20 years we will be increasing the market by an additional 3.1% ਠੀਕ ਹੈ ਜੀ it's very negligible in the terms of the overall market ਰਾਜੀ ਮੈਂ NAFTA ਨੂੰ ਤੁਸੀਂ ਬਹੁਤ ਅੱਛੇ ਤਰੀਕੇ ਨਾਲ sort of explain ਕੀਤਾ ਔਰ ਕਰ ਰਹੇ ਹੈਗੇ ਆ ਤਾਂ ਕਿ viewers ਜਿਹੜੇ totally unaware ਆ ਕਿਉਂਕਿ ਕਈ ਵਾਰ North American free trade agreement ਲੋਕ ਜਾਣਦੇ NAFTA but they really don't know the actual details ਕਿ ਕੀ NAFTA ਤੇ ਚੱਲ ਰਿਹਾ ਪਹਿਲੀ ਸਵਾਲ ਇਹ ਆਉਂਦਾ ਕਿ what was the need to renegotiate ਜਾਂ ਫਿਰ ਇੱਕ ਤਰ੍ਹਾਂ revisit NAFTA ਡੀਲ ਨੂੰ ਕਰਨ ਦੀ ਕੀ ਲੋੜ ਸੀ ਜਿਹੜਾ sunset clause ਆ ਹਰ 5 ਸਾਲ ਦੇ ਵਿੱਚ ਹੀ ਅਸੀਂ ਇਹਨੂੰ negotiate ਕਰੀਏ ਇਹਦੇ ਉੱਤੇ ਕੀ ਕਹਿਣਾ ਚਾਹੋਗੇ So number 1 ਵੀਰ ਜੀ is that the NAFTA ਜਿਹੜੀ renegotiation ਚੱਲੀ ਆ ਉਹ ਪ੍ਰੈਜ਼ੀਡੈਂਟ ਟਰੰਪ ਨੇ ਚਲਾਈ ਆ ਠੀਕ ਹੈ ਜੀ it wasn't driven by Mexico it wasn't driven by Canada it was driven by President Trump and ਠੀਕ ਹੈ ਜੀ he gave notice to Congress that he wanted to renegotiate the deal and Prime Minister said listen there's certain parts of the deal that need to be renegotiated it's 30 years old 30 ਸਾਲ ਪੁਰਾਣੀ ਡੀਲ ਆ ਇਹਦੇ ਵਿੱਚ modernization ਹੋਣਾ ਚਾਹੀਦਾ especially around digital content because the internet has changed things in the last 30 years but ਜਿਹੜੀ ਦੋ ਚੀਜ਼ਾਂ the Prime Minister ਨੇ ਬਿਲਕੁਲ ਕਹਤੀਆਂ that this is a deal breaker we will have no agreement because we're not going to sign a bad agreement that ਅਸੀਂ ਸਾਡੇ ਲੋਕਾਂ ਵਾਸਤੇ ਕੋਈ bad deal ਨਹੀਂ ਸਾਈਨ ਕਰਨਾ ਚਾਹੁੰਦੇ sunset clause ਜਿਹੜੇ 5 ਸਾਲ ਹਰੇਕ 5 ਸਾਲ ਇਹ agreement renew ਹੋਣਗੀ ਔਰ renegotiate ਹੋਣਗੀ it is unacceptable because ਉਹਦੇ ਨਾਲ investor confidence ਕਦੇ ਵੀ ਨਹੀਂ ਹੋ ਸਕਦਾ because ਹਰੇਕ 5 ਸਾਲ ਬਾਅਦੋਂ ਇਹ ਲੋਕੀ ਚਾਹੁੰਦੇ that investors ਆ ਕੇ ਸਾਡੀ investment 5 ਸਾਲ ਬਾਅਦ ਤੋਂ ਖਤਮ ਹੋ ਸਕਦੀ ਆ ਔਰ dramatically change ਹੋ ਸਕਦੀ ਆ ਜਾਂ ਇਹ ਵੀ ਖੌਫ ਔਰ ਡਰ ਲੋਕਾਂ ਦੇ investors ਦੇ ਦਿਮਾਗ 'ਚ ਹੋਗਾ ਕਿ what ਸਰਕਾਰਾਂ change ਹੋ ਗਈਆਂ ਤਾਂ ਫਿਰ ਹੋ ਸਕਦਾ sunset clause will set in a bit earlier than the 5-year period
So you cannot have free trade agreements that have sunset clauses. So the Prime Minister stood his ground on that. ਠੀਕ ਹੈ ਜੀ ਦੂਜੀ ਗੱਲ ਆ ਚੈਪਟਰ 19 ਜਿਹੜੀ dispute resolution clause ਆ ਠੀਕ ਹੈ ਜੀ the Prime Minister, Minister Freeland said that absolutely this dispute resolution clause has to be in the agreement because we need certainty. That if there's a dispute between two companies in Canada and the US, or Mexico, Canada, and the US, that there is a mechanism to address that. Without that, it'd be the big bully in the US telling us what to do. And again, Minister Freeland and the Prime Minister stood their ground to ensure that Chapter 19 was there and the dispute resolution clause was there. ਤੇ ਇਹਦੇ ਨਾਲ ਆਪਾਂ ਹਮੇਸ਼ਾ ਕਹਿੰਦੇ ਆ that the agreement was a great agreement for the country of Canada. It protected Canadians, ਖਾਸ ਕਰਕੇ it protected workers in the manufacturing and auto sectors, and we should all celebrate this. It was a big win for Canada, and it was a great day for Canada. Rajiv, are we looking at a brand new United States ਜਿੱਥੇ ਕਿ they don't believe in the world being a global village? ਪਿਛਲੇ ਕੁਝ ਸਾਲਾਂ ਤੋਂ 2 decades ਤੋਂ ਤਾਂ ਇਹ ਗੱਲ ਚੱਲ ਰਹੀ ਆ ਕਿ ਦੁਨੀਆ ਇੱਕ global village ਬਣ ਰਹੀ ਆ ਇੰਟਰਨੈਟ ਨੇ IT ਫੀਲਡ ਦੇ ਜ਼ਰੀਏ ਅਸੀਂ ਸਾਰੇ ਜੁੜ ਗਏ ਆ ਲੇਕਿਨ will this sentiment overall Canadians ਨੂੰ hurt ਕਰੂਗਾ? I think, Virji, I think there's no doubt that America is gone to protectionist policies, that buy America first, against globalization, against free trade. Jade main comment karna nahi chahunda on a foreign government because I wouldn't want foreign elected officials to comment on Canadian officials in our government policies. But main ਇਹ ਜ਼ਰੂਰ ਕਹਿਣਾ ਚਾਹੁੰਦਾ that Canada ਤੇ ਅਮਰੀਕਾ ਦੀ ਜਿਹੜੀ ਇਹ ਡੂੰਗੀ relationship it's going to last beyond one administration in both countries. The sarkaਰਾਂ ਤਾਂ change ਹੋਣਗੀਆਂ ਪਰ ਜੇ ਲੋਕਾਂ ਦੀ relationship between Canadians and Americans ਉਹ ਤਾਂ ਹਮੇਸ਼ਾ ਸਦਾ ਰਹਿਣਗੀ ਉਹ ਰਹਿਣੀ ਚਾਹੀਦੀ ਵੀ ਆ ਤੇ ਇਹ ਦੋਨੇ ਦੇਸ਼ਾਂ ਵਾਸਤੇ ਫਾਇਦਾ ਹੈਗਾ। ਰਾਜੀ ਇੱਕ ਹੋਰ ਸਵਾਲ ਸਵਾਲਾਂ ਚੋਂ ਹੀ ਕੁਝ ਸਵਾਲ ਨਿਕਲ ਰਹੇ ਆ ਕਿ ਇੱਧਰ ਲਿਬਰਲ ਸਰਕਾਰ ਹੈ ਉਧਰ ਰਿਪਬਲਿਕਨਸ ਆ ਥੋੜਾ ਜਿਹਾ ਈਜ਼ੀ ਜੋ ਤੁਹਾਡਾ ਆਪਣਾ ਐਕਸਪੀਰੀਅੰਸ ਵੀ ਆ ਥੋੜਾ ਜਿਹਾ ਈਜ਼ੀ ਤਾਂ ਵੀ ਹੋ ਜਾਂਦਾ ਕਿ ਜੇ ਇੱਧਰ ਲਿਬਰਲ ਹੋਣ ਉਧਰ ਡੈਮੋਕ੍ਰੈਟਸ ਹੋਣ ਉਧਰ ਰਿਪਬਲਿਕਨ ਹੋਣ ਇੱਧਰ ਕੰਜ਼ਰਵੇਟਿਵ ਹੋਣ that sort of makes the deal a little easier ਕਿ NAFTA ਅਗਰ ਉਧਰ ਸ਼ਾਇਦ ਡੈਮੋਕ੍ਰੈਟਸ ਹੀ ਹੁੰਦੇ ਤਾਂ much easier ਹੋ ਜਾਂਦਾ। Virji, it's hard to say hypothetically. It's a hypothetical situation. So like ਆਪਾਂ ਇਦਾਂ ਕਹਿੰਦੇ ਆ that ਜੋ ਵੀ ਸਰਕਾਰ ਉਹ ਦੇਸ਼ ਦੇ ਵਿੱਚ ਬਣਦੀ ਆ ਸਾਡੀ ਜੌਬ ਹੈਗੀ ਆ that ਕੈਨੇਡਾ ਵਾਸਤੇ ਅਸੀਂ ਕੀ ਅਚੀਵ ਕਰ ਸਕਦੇ ਹਾਂ। ਸਾਡੀ ਨੰਬਰ 1 priority is for Canada and Canadians and that ਅਸੀਂ ਸਾਡੇ ਦੇਸ਼ ਨੂੰ ਕਿਵੇਂ ਅੱਗੇ ਲੈ ਕੇ ਜਾਣਾ ਤੇ the best deal for Canada was signed in this negotiations ਅਤੇ ਉਹ ਚੀਜ਼ ਭੁੱਲਣੀ ਨਹੀਂ ਚਾਹੀਦੀ that the negotiations could have been over a long time ago if Canada said, President Trump, jo marji le la sakta, right? But the Prime Minister, Chrystia Freeland, they stood their ground. Oh, hamesha kehnde sige, we will take no deal, but we will not take a bad deal. And the government came out with a great deal for the country. And I think overall, Virji, jadon bhi assi charcha sunde ha lokan de vich, loki ਕਾਫੀ ਖੁਸ਼ ਆ because ਖਾਸ ਕਰਕੇ ਬਰੈਂਪਟਨ ਈਸਟ ਦੇ ਵਿੱਚ ਜਿੱਥੇ trucking is a big industry ਲੋਕਾਂ they were very nervous like trucking ਦੇ ਵਿੱਚ ਇਨਵੈਸਟਮੈਂਟ ਨਹੀਂ ਹੋ ਰਹੀ ਸੀ ਪਿਛਲੇ 6 ਮਹੀਨਿਆਂ ਚੋਂ because they didn't know that ਅਸੀਂ ਅਮਰੀਕਾ 'ਚ ਇਨਵੈਸਟ ਕਰੀਏ ਉੱਥੇ ਜਾ ਕੇ ਸੈਟਅਪ ਕਰੀਏ ਕੰਪਨੀ ਔਰ ਕੈਨੇਡਾ ਦੇ ਵਿੱਚ ਕਰੀਏ ਸੋ ਹੁਣ ਇਹ ਨਵੀਂ ਐਗਰੀਮੈਂਟ ਨਾਲ ਕਾਫੀ ਜ਼ਿਆਦਾ in my opinion ਅਗਲੇ 6 ਮਹੀਨੇ ਤੇ ਸਾਲ ਦੇ ਵਿੱਚ ਐਕਸਪੈਂਸ਼ਨ ਹੋਊਗੀ ਸਾਡੀ ਕਮਿਊਨਿਟੀ ਵਾਸਤੇ ਵੀ ਫਾਇਦਾ ਸਾਡੇ ਦੇਸ਼ ਵਾਸਤੇ ਵੀ ਫਾਇਦਾ ਜੀ ਰਾਜੀ ਕੈਨੇਡਾ ਚਾਰजेस up to 3% on dairy US ਨੂੰ ਲੱਗਦਾ ਹੈਗਾ ਕਿ ਅਸੀਂ ਉਹਨਾਂ ਦੇ ਫਾਰਮਰਸ ਨੂੰ ਹਰਟ ਕਰ ਰਹੇ ਹੈਗੇ ਆ ਜਿਹੜਾ ਕਿ ਅਗਰ US ਪੁਆਇੰਟ ਆਫ ਵਿਊ ਨਾਲ ਦੇਖੀਏ ਬਿਕਾਜ਼ ਜਦ ਵੀ ਇੱਕ ਡੀਲ ਇੱਕ ਟ੍ਰੇਡ ਹੁੰਦਾ ਤਾਂ ਅਸੀਂ ਸਿਰਫ ਆਪਣਾ ਫਾਇਦਾ ਨਹੀਂ ਦੇਖ ਸਕਦੇ ਸਾਨੂੰ ਜਿਹੜਾ ਸਾਡੇ ਨਾਲ ਪਾਰਟਨਰ ਆ ਉਹਦਾ ਫਾਇਦਾ ਵੀ ਦੇਖਣਾ ਹੁੰਦਾ ਸੋ ਇਹਦੇ ਉੱਤੇ ਤੁਹਾਡੇ ਕੀ ਵਿਊਜ਼ ਹੈਗੇ ਆ ਇਹ ਥੋੜਾ ਜਿਹਾ ਅਨਫੇਅਰ ਹੈਗਾ ਜਿਹੜਾ 300% ਡੇਅਰੀ ਤੇ ਚਾਰਜ ਕੀਤਾ ਜਾਂਦਾ ਕੈਨੇਡਾ ਤੋਂ ਸੋ ਵੀਰ ਜੀ ਜਿਹੜੀ ਸਪਲਾਈ ਚੇਨ ਮੈਨੇਜਮੈਂਟ ਪਾਲਿਸੀ ਹੈਗੀ ਆ ਇਹ ਪਿਛਲੇ 50 ਸਾਲਾਂ ਤੋਂ ਕੈਨੇਡਾ ਦੇ ਵਿੱਚ ਐਗਜ਼ਿਸਟ ਕਰਦੀ ਆ it was a liberal government that brought in supply chain management it's a liberal government that's fighting for supply chain management but the number one thing Virji is that ਅਮਰੀਕਾ ਦੇ ਵਿੱਚ they get really big subsidies for their own dairy farmers as well right ਇਹ ਚੀਜ਼ ਕਦੇ ਰਿਪੋਰਟ ਨਹੀਂ ਹੁੰਦੀ that they have very lucrative tax policies for their dairy farmers and ਉੱਥੇ ਵੀ subsidies ਮਿਲਦੀਆਂ so ਜਿਹੜੀ
Canada, a lot of countries around the world protect their dairy industries from oversupply. So Canada is not unique in this situation. And Hamesha, Sadi #1 priority is to protect Canadians, but at the same time to be able to work with our partners. That ਆਪਾਂ ਗਵਾਂਢੀਆਂ ਨਾਲ ਕਿਵੇਂ ਕੰਮ ਕਰਕੇ ਕਿਵੇਂ ਦੋਨੇ ਦੇਸ਼ਾਂ ਵਾਸਤੇ ਫਾਇਦਾ ਅੱਗੇ ਲੈ ਕੇ ਜਾ ਸਕਦੇ ਹਾਂ ਤਾਂ ਕਰਕੇ we got a reasonable agreement here. ਜੀ ਲੇਕਿਨ ਰਾਜ ਜੀ ਇਹਦਾ ਕਾਊਂਟਰ ਅਟੈਕ ਇਹ ਵੀ ਹੋ ਸਕਦਾ ਕਿ ਅਗਰ ਉਹ ਲੋਕ ਸਬਸਿਡੀ ਦਿੰਦੇ ਆ ਆਪਣੇ ਫਾਰਮਰਸ ਨੂੰ ਤਾਂ ਉਹ ਤਾਂ ਇੱਕ ਅੱਛੀ ਚੀਜ਼ ਕਰ ਰਹੇ ਆ ਸੋ ਕੈਨੇਡਾ ਅਗਲੇ ਦੀ ਇੱਕ ਅੱਛੀ ਚੀਜ਼ ਕੀਤੀ ਹੋਈ ਤੇ ਵੀ ਉਂਗਲੀ ਉਠਾਣਾ ਚਾਹੁੰਦਾ ਔਰ ਕਹਿਣਾ ਚਾਹੁੰਦਾ ਕਿ ਯਾਰ ਉਹ ਸਬਸਿਡੀ ਦੇ ਰਹੇ ਆ ਇਹ ਤਾਂ ਫਿਰ ਫੇਅਰ ਨਹੀਂ ਆ ਸੋ ਡੋਂਟ ਯੂ ਥਿੰਕ ਥੋੜਾ ਜਿਹਾ ਅਸੀਂ ਇੱਥੇ ਅਨਫੇਅਰ ਹੋ ਰਹੇ ਆ ਐਜ਼ ਕੈਨੇਡੀਅਨਸ ਓਵਰਆਲ No, because ਕਿਉਂਕਿ ਅਸੀਂ ਵੀ ਆਪਣੇ ਫਾਰਮਰਸ ਨੂੰ ਕੁਛ ਨਾ ਕੁਛ ਐਕਸਟਰਾ ਇਦਾਂ ਦਾ ਦੇ ਸਕਦੇ ਹਾਂ Yes, ਆਪਾਂ ਵੀ ਦਿੰਦੇ ਆ supply chain management maintains the quota system ਠੀਕ ਹੈ ਜੀ ਅਮਰੀਕਾ ਵੀ ਦੇ ਰਹੀ ਆ ਠੀਕ ਹੈ ਜੀ ਮੈਕਸੀਕੋ ਵੀ ਦੇ ਰਹੀ ਆ ਹਰੇਕ ਡੇਅਰੀ ਕੰਟਰੀ ਆਪਣੇ ਫਾਰਮਰਸ ਨੂੰ ਪ੍ਰੋਟੈਕਟ ਕਰਦੀ ਆ ਉਹ ਹਰੇਕ ਦੇਸ਼ਾਂ ਦਾ ਕਾਨੂੰਨ ਬਣਦਾ right at the end of the day ਵੀਰ ਜੀ ਸਾਡੀ #1 priority ਹੈ ਜਿਹੜੇ ਲੋਕਾਂ ਦੀ ਆਵਾਜ਼ ਨੇ ਸਾਨੂੰ ਮੌਕਾ ਦਿੱਤਾ ਉਹਨਾਂ ਦੀ ਆਵਾਜ਼ ਬਣਨ ਨੂੰ ਉਹਨਾਂ ਵਾਸਤੇ ਅਸੀਂ ਪਾਲਿਸੀਜ਼ ਲੈ ਕੇ ਆਉਣੀਆਂ at the same time ਜਿਹੜੇ ਦੇਸ਼ ਵਾਸਤੇ ਵਧੀਆ ਚੀਜ਼ਾਂ ਉਹ ਅਸੀਂ ਅੱਗੇ ਲੈ ਕੇ ਜਾਣੀਆਂ ਇਹ agreement ਦੇ ਵਿੱਚ was a win-win-win but negotiation ਦੇ ਵਿੱਚ ਸਾਰੇ ਦਰਸ਼ਕਾਂ ਨੂੰ ਪਤਾ that it's a give and take ਠੀਕ ਹੈ ਜੀ we had to give a little bit on dairy to get the overall macro level agreement done but ਉਹ ਮੈਂ ਜ਼ਰੂਰ ਕਹਿਣਾ ਚਾਹੁੰਦਾ that it was 3% over 20 years ਠੀਕ ਹੈ ਜੀ ਇਹਦੇ ਨਾਲ 20 ਸਾਲਾਂ ਦੇ ਵਿੱਚ there's an opportunity for innovation to happen as well ਆਪ ਨੂੰ ਪਤਾ that ਟੈਕਨੋਲੋਜੀ ਦੀ ਰੇਟ ਇੰਨੀ ਜਲਦੀ ਚੇਂਜ ਹੋ ਰਹੀ ਹੈ ਅੱਜ ਕੱਲ੍ਹ that ਪਿਛਲੇ 5 ਸਾਲਾਂ ਦੇ ਵਿੱਚ ਆਪ ਨੂੰ ਕਿੰਨੀਆਂ ਚੀਜ਼ਾਂ ਚੇਂਜ ਹੋ ਗਈਆਂ ਅਗਲੇ 5 ਸਾਲਾਂ ਦੇ ਵਿੱਚ ਦੁਨੀਆ ਟੋਟਲੀ ਡਿਫਰੈਂਟ ਹੋਣਗੀ ਜੀ ਮੈਕਸੀਕੋ ਯੂਐਸ ਦੇ ਦਬਾਅ ਦੇ ਵਿੱਚ ਆ ਗਿਆ ਹੈਗਾ ਕੈਨੇਡਾ ਕਿਤੇ ਨਾ ਕਿਤੇ ਰਾਈਟ ਨਾਓ ਜਿਹੜਾ ਹੈਗਾ ਇੱਕ ਫਾਈਟ ਜਾਂ ਇੱਕ ਛੋਟਾ ਜਿਹਾ ਇੱਕ ਬੈਟਲ ਸੌਟ ਆਫ ਲੜ ਰਿਹਾ ਔਰ ਲੜਦਾ ਰਹੂਗਾ ਜਦ ਤੱਕ ਆਈ ਥਿੰਕ ਕੈਨੇਡਾ ਨੂੰ ਉਹ ਨਾ ਮਿਲੇ ਜੋ ਕੈਨੇਡਾ ਚਾਹ ਰਿਹਾ ਜਾਂ ਲਿਬਰਲ ਸਰਕਾਰ ਜੋ ਹਾਸਿਲ ਕਰਨਾ ਚਾਹ ਰਹੀ ਉਹਨਾਂ ਨੂੰ ਨਹੀਂ ਮਿਲੇ ਯੂ ਥਿੰਕ ਮੈਕਸੀਕੋ ਦਾ ਇਨ ਅ ਵੇ ਅਗਰੀ ਕਰਨਾ has given US a little more strength in a way ki they are pretty good at doing that I would say that Virji that Canada US and Mexico the partnership ਹੈਗੀ ਆ a very unique ਹੈਗੀ ਆ because with a big player in the middle and two smaller players on the sides that ਹਰੇਕ ਦੇਸ਼ ਨੇ ਦੇਖਣਾ ਆਪਣੇ ਲੋਕਾਂ ਵਾਸਤੇ ਡੀਲ ਕੀ ਅਸੀਂ ਬਣਾ ਸਕਦੇ Mexico decided to give a lot in their deal Canada decided that we are not going to give that much ਠੀਕ ਹੈ ਜੀ that ਸਾਨੂੰ ਸਾਡੀ ਕੀਮਤ ਪਤਾ ਅਸੀਂ ਕੀ ਬਰਿੰਗ ਕਰਦੇ ਹਾਂ ਟੇਬਲ ਨੂੰ ਤੇ ਵੀਰ ਜੀ ਇਹ ਵੀ ਪਤਾ ਨਾ ਚਾਹੀਦਾ that ਜਿਹੜੇ ਆਪਣੇ border states especially the bordering states ਉਹ ਸਾਰੇ ਗਵਰਨਰ ਸਾਰੇ ਸੈਨੇਟਰ ਸਾਡੇ ਨਾਲ ਸੀਗੇ that Canada has to be a part of the agreement ਅਸੀਂ ਮੈਂ ਫਾਈਨੈਂਸ ਕਮੇਟੀ ਤੇ ਸੀਗਾ ਅਸੀਂ ਵਾਸ਼ਿੰਗਟਨ ਗਏ ਨਿਊਯਾਰਕ ਗਏ ਸੀਗੇ ਅਸੀਂ ਸੈਨੇਟਰਸ ਨਾਲ ਗੱਲ ਕੀਤੀ ਕਾਂਗਰਸਮੈਨ ਨਾਲ ਗੱਲ ਕੀਤੀ ਆਪਣੇ ਯੂਨਾਈਟਿਡ ਸਟੇਟਸ ਬੈਂਕਸ ਨਾਲ ਗੱਲ ਕੀਤੀ ਫੈਡਰਲ ਰਿਜ਼ਰਵ ਨਾਲ ਗੱਲ ਕੀਤੀ ਉਹ ਸਾਰੇ ਕਹਿੰਦੇ ਸੀਗੇ that NAFTA is good for the American economy, is good for the American economy. So ਸਾਨੂੰ ਪਤਾ ਸੀਗਾ that on the ground support ਸੀਗੀ ਤੇ ਉਹ ਤੋਂ ਬਗੈਰ NAFTA ਨੇ ਕਿਤੇ ਜਾਣਾ ਵੀ ਨਹੀਂ ਸੀਗਾ that if deal ਨਹੀਂ ਹੁੰਦੀ ਸੀਗੀ that Congress wasn't going to vote out NAFTA and so we did have some sort of bargaining power because ਸਰਕਾਰ ਨੇ assessment ਕੀਤੀ ਹੋਈ ਸੀਗੀ that ਕਿੱਥੇ ਤੱਕ ਇਹ ਗੱਲ worst case scenario ਸਾਡਾ plan B C D E F ਕੀ ਹੋ ਸਕਦਾ ਜੀ ਰਾਜ ਜੀ ਬ੍ਰੇਕ ਜਾਣ ਤੋਂ ਪਹਿਲਾਂ ਇੱਕ ਛੋਟਾ ਜਿਹਾ ਸਵਾਲ ਪੁੱਛੂੰਗਾ ਜੇ ਉਹਦਾ ਜਵਾਬ ਨਹੀਂ ਦੇਣਾ ਚਾਹੋਗੇ ਤਾਂ that's absolutely fine ਪ੍ਰੈਜ਼ੀਡੈਂਟ ਟਰੰਪ ਜਿਹੜੇ ਹੈਗੇ ਆ ਉਹਨਾਂ ਦੇ ਉੱਤੇ ਕੀ ਰਾਏ ਰੱਖਦੇ ਆ ਤੁਸੀਂ ਜਿਸ ਤਰੀਕੇ ਨਾਲ ਉਹਨਾਂ ਦੀ ਵਰਲਡ ਵਾਈਡ ਡੀਲਿੰਗਸ ਚੱਲ ਰਹੀਆਂ ਹਾਲ ਹੀ ਦੇ ਵਿੱਚ ਇੰਡੀਆ ਇਰਾਨ ਨੇ ਕੋਈ ਡੀਲ ਵਿਦ ਆਇਲ ਨੂੰ ਲੈ ਕੇ ਕੋਈ ਗੱਲਬਾਤ ਹੁੰਦੀ ਆ ਤਾਂ ਯੂਐਸ ਧਮਕੀ ਦੇ ਦਿੰਦਾ ਸੈਂਕਸ਼ਨਸ ਦੀ ਅਗਰ ਯੂਐਸ ਨੇ ਇੰਡੀਆ ਨੇ ਰਸ਼ੀਆ ਦੇ ਨਾਲ ਇੱਕ ਕਾਫੀ ਬੜੀ $1 billion ਦੀ ਸੌਟ ਆਫ ਆਰਮਸ ਦੀ ਡੀਲ ਕੀਤੀ ਉਹ ਤੇ ਸੈਂਕਸ਼ਨਸ ਦੀ ਧਮਕੀ ਦੇ ਦਿੰਦਾ ਓਵਰਆਲ ਪ੍ਰੈਜ਼ੀਡੈਂਟ ਟਰੰਪ ਦੇ ਬਾਰੇ ਕੁਝ ਕਹਿਣਾ ਚਾਹੋਗੇ ਇੱਥੇ I would say Virji that democracy ਹਮੇਸ਼ਾ interesting results ਦਿੰਦੀ ਆ but ਉਹਦੀ ਰਿਸਪੈਕਟ ਕਰਨੀ ਚਾਹੁੰਦਾ right at the end of the day ਉਹ ਅਮਰੀਕਾ ਦੇ ਲੋਕਾਂ ਨੇ ਆਪਣਾ ਪ੍ਰੈਜ਼ੀਡੈਂਟ ਇਲੈਕਟ ਕੀਤਾ ਠੀਕ ਹੈ ਜੀ and we will work with whoever the people of America select as their president same here that ਮੈਂ ਵੀ democracy ਦੀ ਬਹੁਤ ਜ਼ਿਆਦਾ ਰਿਸਪੈਕਟ ਕਰਦਾ that ਲੋਕਾਂ ਨੇ ਸਾਨੂੰ ਜਿਤਾਉਣਾ ਲੋਕਾਂ ਨੇ ਸਾਨੂੰ ਹਰਾਉਣਾ ਜਦੋਂ ਸਾਨੂੰ ਹਰਾਤਾ we won't criticize the people we accept their decision and at the same time I accept the will of the American people and we will work with whoever they put in front of us
at the same time the Canadians should know that ਲੋਕੀ ਸਾਡੇ ਦੇਸ਼ ਦੇ ਵਿੱਚ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ that ਕੈਨੇਡਾ ਹਮੇਸ਼ਾ ਕੈਨੇਡਾ ਦੀ ਸਰਕਾਰ ਆਪਣੇ ਲੋਕਾਂ ਵਾਸਤੇ ਖਿਆਲ ਕਰਨਗੀ no matter who the administration in the US is ਜੀ ਰਾਜੀ ਛੋਟੀ ਜਿਹੀ ਬ੍ਰੇਕ ਲਵਾਂਗੇ ਉਸ ਤੋਂ ਬਾਅਦ ਆਉਂਦੇ ਹਾਂ ਜਲਦ ਵਾਪਸ ਦੋਸਤੋ ਵਾਚਿੰਗ ਪ੍ਰਾਈਮ ਪਲੱਸ ਟੀਵੀ ਸਾਊਥ ਏਸ਼ੀਅਨ ਅਨਲਿਮਿਟਿਡ ਔਰ ਲਿਬਰਲ ਮੈਂਬਰ ਆਫ ਪਾਰਲੀਮੈਂਟ ਰਾਜ ਗਰੇਵਾਲ ਸਾਹਿਬ ਮੇਰੇ ਨਾਲ ਸਟੂਡੀਓ ਦੇ ਵਿੱਚ ਆ ਫਰੋਮ ਬਰੈਂਪਟਨ ਈਸਟ ਔਰ ਬਹੁਤ ਹੀ ਜ਼ਬਰਦਸਤ ਕੰਮ ਕਰ ਰਹੇ ਆ ਐਜ਼ ਅ ਮੈਂਬਰ ਆਫ ਪਾਰਲੀਮੈਂਟ ਔਰ ਇਸ ਇੰਟਰਵਿਊ ਦੇ ਵਿੱਚ ਵੀ ਕਾਫੀ ਜ਼ਬਰਦਸਤ ਆਨਸਰਸ ਦੇ ਰਹੇ ਆ ਚਾਹੇ ਆਨਸਰ ਸਖਤ ਹੋਣ ਤਿੱਖੇ ਹੋਣ ਰਾਜ ਜੀ ਜਿਹੜੇ ਆ ਸਟ੍ਰੇਟ ਫਾਰਵਰਡ ਤਰੀਕੇ ਨਾਲ ਕੋਸ਼ਿਸ਼ ਕਰਦੇ ਆ ਜਵਾਬ ਦੇਣ ਦੀ ਕਈ ਸਵਾਲ ਤੁਹਾਡੇ ਹੁੰਦੇ ਆ ਜਿਹੜੇ ਕਿ ਤੁਸੀਂ ਸਾਨੂੰ ਫੇਸਬੁੱਕ ਦੇ ਜ਼ਰੀਏ ਸੋਸ਼ਲ ਮੀਡੀਆ ਦੇ ਜ਼ਰੀਏ ਪ੍ਰਾਈਮ ਪਲੱਸ ਟੀਵੀ ਤੇ ਭੇਜਦੇ ਰਹਿੰਦੇ ਆ ਕੁਝ ਉਹ ਸਵਾਲ ਵੀ ਸਾਡੇ ਸਵਾਲਾਂ ਦੀ ਲਿਸਟ ਦੇ ਵਿੱਚ ਸ਼ਾਮਿਲ ਆ ਜਿਹੜੇ ਕਿ ਅਸੀਂ ਅੱਗੇ ਚੱਲ ਕੇ ਵੀ ਰਾਜ ਜੀ ਨੂੰ ਪੁੱਛਦੇ ਰਹਾਂਗੇ ਇੱਕ ਛੋਟੀ ਜਿਹੀ ਬ੍ਰੇਕ ਲੈਂਦੇ ਆ ਉਸ ਤੋਂ ਬਾਅਦ ਵਿਲ ਬੀ ਰਾਈਟ ਬੈਕ ਦੋਸਤੋ ਇਹ ਸੰਦੇਸ਼ ਜਰਾ ਧਿਆਨ ਨਾਲ ਸੁਣੋ ਜੇ ਤੁਹਾਨੂੰ ਫਸਟ ਮੌਰਗੇਜ ਸੈਕੰਡ ਮੌਰਗੇਜ ਹੋਮ ਐਕੁਇਟੀ ਲਾਈਨ ਆਫ ਕ੍ਰੈਡਿਟ ਬਿਜ਼ਨਸ ਲੋਨ ਚਾਹੀਦਾ ਹੈ ਤਾਂ ਅੱਜ ਹੀ ਸੁਖਵਿੰਦਰ ਸਿੰਘ ਘਟੋੜਾ ਹੋਰਾਂ ਨੂੰ ਫੋਨ ਕਰੋ ਬੈਡ ਕ੍ਰੈਡਿਟ ਹੈ ਕੋਈ ਘਬਰਾਉਣ ਦੀ ਲੋੜ ਨਹੀਂ ਅੜੀ ਥੋੜੀ ਮੌਰਗੇਜ ਵੀ ਕਰਵਾ ਕੇ ਦੇਣਗੇ ਸੁਖਵਿੰਦਰ ਸਿੰਘ ਹੋਰਾਂ ਨੂੰ ਫੋਨ ਕਰੋ 416 666 8542 ਪੰਜਾਬੀ ਸੱਭਿਆਚਾਰ ਦੇ ਹਰੇਕ ਰੰਗ ਨਾਲ ਜੁੜੀਆਂ ਚੀਜ਼ਾਂ ਖਰੀਦਣ ਲਈ ਬਰੈਂਪਟਨ ਦੀ ਮਸ਼ਹੂਰ ਲੋਕੇਸ਼ਨ ਮਾਝਾ ਮਾਲਵਾ ਦੁਆਬਾ ਸਟੋਰ ਜਿੱਥੇ ਪੰਜਾਬੀ ਪਹਿਰਾਵੇ ਨਾਲ ਸੰਬੰਧਿਤ ਪੱਗਾਂ ਚਾਦਰੇ ਕੁੜਤੇ ਫੁਲਕਾਰੀਆਂ ਪਰਾਂਦੇ ਚੁੰਨੀਆਂ ਤੇ ਹੋਰ ਵਿਆਹਾਂ ਤੇ ਖੁਸ਼ੀ ਦੇ ਮੌਕਿਆਂ ਤੇ ਵਰਤਿਆ ਜਾਣ ਵਾਲਾ ਸਮਾਨ ਮੌਜੂਦ ਹੈ ਇਸ ਤੋਂ ਇਲਾਵਾ ਇਸ ਸਜਾਵਟੀ ਸਮਾਨ ਦੀ ਬੇਸ਼ੁਮਾਰ ਵੈਰਾਈਟੀ ਧਾਰਮਿਕ ਚਿੰਨ੍ਹ ਬਾਬਾ ਜੀ ਦੇ ਰੁਮਾਲੇ ਤੇ ਹੋਰ ਬਹੁਤ ਕੁਝ ਤੁਹਾਨੂੰ ਮਿਲੇਗਾ ਸਿਰਫ ਇੱਕੋ ਛੱਤ ਥੱਲੇ ਮਾਝਾ ਮਾਲਵਾ ਦੁਆਬਾ ਸਟੋਰ ਯੂਰ ਓਨ ਪੰਜਾਬੀ ਕਲਚਰ ਐਂਡ ਸਿੱਖਿਜ਼ਮ ਸਟੋਰ ਕਾਲ 905 799 9400 Are you thinking of selling your home but are worried about getting the best price? You need to sell your home quickly with the least stress possible? Then you're going to need the services of a great realtor. By using the right realtor, you're much more likely to find the perfect buyer for your home quickly and at the best price. When you list your home with me, you can be sure your home will be marketed effectively to attract the right buyers and close the sale at the best price for you. So, if you want to sell your home quickly for a great price through a realtor who really cares, I'm ready to help. Just call me today and let's get started. ਮੌਰਗੇਜ ਲੈਣਾ ਤੁਹਾਡੀ ਜ਼ਿੰਦਗੀ ਦਾ ਇੱਕ ਅਹਿਮ ਫੈਸਲਾ ਹੈ ਤੁਹਾਨੂੰ ਲੋੜ ਹੈ ਇੱਕ ਭਰੋਸੇਮੰਦ ਤਾਂ ਐਕਸਪੀਰੀਅੰਸ ਮੌਰਗੇਜ ਏਜੰਟ ਦੀ Call me today, Sunny Joshi from Platinum Mortgages, 647-863-1940, 647-863-1940. Platinum Mortgages. सब कहते हैं आओ लाइफ इंश्योरेंस ले लो सुनील भूषण कहते हैं लाइफ इंश्योरेंस प्लान ले लो पर एक अच्छा लाइफ इंश्योरेंस प्लान जो ना सिर्फ आपके परिवार के फाइनेंशियल फ्यूचर का ख्याल रखे पर आपके फाइनेंशियल फ्यूचर को भी सिक्योर करे और आपके रिटायरमेंट इयर्स में सोर्स ऑफ इनकम बन जाए सही एडवाइस और गाइडेंस के लिए ऑन कैश बैक इंश्योरेंस प्लान कॉल सर्टिफाइड हेल्थ इंश्योरेंस स्पेशलिस्ट सुनील भूषण जो स्पेशलाइज करते हैं लाइफ एंड क्रिटिकल इलनेस इंश्योरेंस मॉर्गेज एंड डिसेबिलिटी इंश्योरेंस एंड विजिटर्स एंड ट्रैवल इंश्योरेंस Call 416-998-5656 416-998-5656 or visit sunilbhushan.com. बैक फ्रेंड्स मैं सनी जोशी भेदनी थोड़ा स्वागत करता प्राइम प्लस टीवी ते यू वाचिंग साउथ एशियन अनलिमिटेड और मेरे नाल बहुत ही खास मेहमान लिबरल मैंबर ऑफ पार्लियामेंट राज ग्रेवाल साहब स्टूडियो ਦੇ ਵਿੱਚ ਆ ਔਰ ਬ੍ਰੇਕ ਜਾਣ ਤੋਂ ਪਹਿਲਾਂ ਨੈਫਟਾ ਦੇ ਉੱਤੇ ਅਸੀਂ ਡਿਸਕਸ਼ਨ ਕੀਤੀ ਆ ਔਰ ਰਾਜ ਜੀ ਨੇ ਬੇਬਾਕ ਤਰੀਕੇ ਨਾਲ ਸਵਾਲਾਂ ਦੇ ਜਵਾਬ ਦਿੱਤੇ ਆ ਪ੍ਰੈਜ਼ੀਡੈਂਟ ਟਰੰਪ ਦੇ ਬਾਰੇ ਵੀ ਮੈਂ ਪੁੱਛਿਆ ਸੀਗਾ ਔਰ ਬਹੁਤ ਹੀ ਅੱਛੇ ਤਰੀਕੇ ਨਾਲ ਡੈਮੋਕ੍ਰੇਸੀ ਨੂੰ ਸਾਹਮਣੇ ਰੱਖਦੇ ਹੋਏ ਗ੍ਰੇਵਾਲ ਸਾਹਿਬ ਨੇ ਇਹਦਾ ਜਵਾਬ ਦਿੱਤਾ ਹੁਣ ਅਸੀਂ ਥੋੜਾ ਜਿਹਾ ਰੁਖ ਕਰਾਂਗੇ ਰੈਫਿਊਜੀਜ਼ ਦੇ ਉੱਤੇ ਕੁਝ ਹੋਰ ਸਵਾਲ ਜਿਹੜੇ ਆ ਕੈਨਬਸ ਨੂੰ ਲੈ ਕੇ ਵੀ ਇਸ ਸੈਗਮੈਂਟ ਦੇ ਵਿੱਚ ਅਸੀਂ ਬਿਲਕੁਲ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਰਾਜੀ ਵੈਲਕਮ ਬੈਕ ਟੂ ਸਾਊਥ ਏਸ਼ੀਆ ਬਹੁਤ ਧੰਨਵਾਦ ਤੁਹਾਡਾ ਵੀਰ ਜੀ ਰਾਜੀ ਯੂਐਸ ਇਜ਼ ਰਿਫਿਊਜ਼ਿੰਗ ਰੈਫਿਊਜੀਜ਼ ਔਰ ਲਿਬਰਲਸ ਤਾਂ ਜਿਹਨੂੰ ਕਹਿ ਲਓ ਕਿ ਖੁੱਲੇ ਦੋ ਹੱਥ ਖੋਲ ਕੇ ਕਹਿ ਰਹੇ ਆ ਕਿ ਭਾਈ ਆਈ ਚੱਲੋ ਬਾਰਡਰ ਸਾਡੇ ਖੁੱਲੇ ਆ ਤੁਹਾਨੂੰ ਲੱਗਦਾ ਹੈਗਾ ਕਿ ਇਜ਼ ਇਟ ਫੇਅਰ ਟੂ ਦ ਕੈਨੇਡੀਅਨਸ ਹੇਅਰ ਯੈਸ ਇਟਸ ਟਰੂ ਕਿ ਕੈਨੇਡਾ ਹੈਜ਼ ਆਲਵੇਜ਼ ਉਹਨਾਂ ਨੇ ਆਪਣੇ ਦਰਵਾਜ਼ੇ ਖੋਲੇ ਆ ਇਦਾਂ ਦੀ ਸਿਚੁਏਸ਼ਨਸ ਦੇ ਵਿੱਚ ਰੈਫਿਊਜੀ ਸਿਚੁਏਸ਼ਨਸ ਦੇ ਵਿੱਚ ਅਸਾਈਲਮ ਸੀਕਰਸ ਦੀ ਸਿਚੁਏਸ਼ਨ ਦੇ ਵਿੱਚ ਬਟ ਇਸ ਟਾਈਮ ਤੇ ਆਈ ਥਿੰਕ ਕੈਨੇਡਾ ਸੌਰਟ ਆਫ ਓਵਰਡੂਇੰਗ ਅ ਬਿਟ ਜਾਂ ਨਹੀਂ
So Virti, I think that काफी misinformation गई हुई है community ਦੇ ਵਿੱਚ in terms of refugee policy, asylum seeker policy, काफी गलत तरीके ਨਾਲ so ਇਹ ਆਪਾਂ ਨੂੰ ਮੌਕਾ ਮਿਲਦਾ ਹੁਣ to clarify some of this is that ਇੱਕ ਤਾਂ refugee ਪਿਛਲੇ 100 ਸਾਲਾਂ ਚੋਂ ਕੈਨੇਡਾ ਹੁੰਦੇ ਠੀਕ ਹੈ ਜੀ ਇਹ ਕੋਈ ਨਵੀਂ ਗੱਲ ਨਹੀਂ ਹੈਗੀ ਖਾਸ ਕਰਕੇ ਆਪਣੀ ਕਮਿਊਨਿਟੀ ਵਿੱਚ ਵੀ ਕਾਫੀ ਜ਼ਿਆਦਾ ਲੋਕੀ ਆਏ ਆ ਆਪਣੇ ਪਰਿਵਾਰ ਨਹੀਂ ਇੱਥੇ ਕਾਮਯਾਬ ਹੋ ਸਕਦੇ ਸੀਗੇ if Canada didn't have a welcoming refugee policy so we should definitely note that Absolutely. ਦੂਜੀ ਗੱਲ is that asylum seekers are different concept than refugees ਠੀਕ ਹੈ ਜੀ so refugees that apply ਕਰ ਸਕਦੇ ਆ ਇੱਥੇ ਆ ਕੇ ਵੀ apply ਕਰ ਸਕਦੇ ਆ privately sponsored refugees ਵੀ ਆ ਸਕਦੇ ਜਿਵੇਂ ਹੁਣ ਅਸੀਂ ਸਿੱਖ ਤੇ ਹਿੰਦੂ ਅਫਗਾਨਿਸਤਾਨ ਤੋਂ ਜਿਹੜੇ ਪਰਸੀਕਿਊਟ ਹੋਏ ਆ ਉਹਨਾਂ ਵਾਸਤੇ ਪ੍ਰਾਈਵੇਟ ਰੈਫਿਊਜੀ ਪ੍ਰੋਗਰਾਮ ਚੱਲ ਰਿਹਾ ਜਿੱਥੇ ਕਮਿਊਨਿਟੀ ਨੇ ਪ੍ਰਾਈਵੇਟਲੀ ਖਰਚਾ ਚੱਕਣਾ ਠੀਕ ਹੈ ਜੀ ਐਂਡ ਅਸੀਂ ਚਾਹੁੰਦੇ ਆ that in the coming weeks that ਉੱਥੇ positive news ਹੋਣਗੀ ਉਹ ਫਾਈਲ ਤੇ but that's a small example of how Canada will do its part ਜਿੱਥੇ humanitarian crisis ਹੈਗੀ ਆ ਦੁਨੀਆ ਦੇ ਵਿੱਚ ਇਹ ਚੰਗੀ ਚੀਜ਼ ਹੈ ਠੀਕ ਹੈ ਜੀ ਆਪਾਂ ਕੈਨੇਡਾ ਦੇ ਵਿੱਚ ਕਹਿੰਦੇ ਆ ਬੜੇ ਕਿਸਮਤ ਵਾਲੇ ਆ we also have a responsibility to the world ਜੀ ਰਾਜ ਜੀ ਰਿਸਪੌਂਸਿਬਿਲਿਟੀ ਤਾਂ ਹੈਗੀ ਆ ਜੀ ਲੇਕਿਨ ਇਸ ਤਰੀਕੇ ਨਾਲ ਬਾਰਡਰਸ ਖੋਲਦੇ ਨੇ ਬਿਕੋਜ਼ ਮੇਰੀ ਕੰਸਰਨ ਐਜ਼ ਅ ਮੀਡੀਆ ਪਰਸਨ ਜਾਂ ਐਜ਼ ਅ ਸਿਟੀਜ਼ਨ ਆਫ ਦਿਸ ਕੰਟਰੀ ਮੇਰੀ ਕੰਸਰਨ ਇਹ ਹੋ ਜਾਂਦੀ ਆ ਕਿ ਯੈਸ ਵੀ ਡੂ ਨੀਡ ਦ ਪੋਪੂਲੇਸ਼ਨ ਇੱਥੇ ਤੱਕ ਵੀ ਐਕਸਪਰਟਸ ਦਾ ਕਹਿਣਾ ਕਿ 70-80 ਮਿਲੀਅਨ ਤੱਕ ਦੀ ਪੋਪੂਲੇਸ਼ਨ ਕੈਨੇਡਾ ਜਿਹੜਾ ਅਫੋਰਡ ਸੌਰਟ ਆਫ ਕਰ ਸਕਦਾ ਵੀ ਨੀਡ ਦੈਟ ਕਾਈਂਡ ਆਫ ਅ ਯੰਗ ਪੋਪੂਲੇਸ਼ਨ 올ਡਰ ਪੋਪੂਲੇਸ਼ਨ ਵੱਧ ਰਹੀ ਆ ਵਰਕ ਫੋਰਸ ਸਾਨੂੰ ਚਾਹੀਦੀ ਆ ਇਹ 'ਚ ਕੋਈ ਡਾਊਟ ਨਹੀਂ ਆ ਲੇਕਿਨ ਕਈ ਵਾਰ ਇਸ ਤਰੀਕੇ ਨਾਲ ਜਦ ਅਸੀਂ ਖੋਲ ਦਿੰਨੇ ਆ ਆਪਣੇ ਡੋਰਸ ਕੀ ਆਈ ਚਲੋ ਜੀ ਦਰਵਾਜ਼ੇ ਖੁੱਲੇ ਆ ਬਿਲਕੁਲ ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਸ਼ਾਇਦ ਅਸੀਂ ਕਿਸ ਤਰੀਕੇ ਨਾਲ ਉਹਨਾਂ ਨੂੰ how are we looking into the ਕਿਉਂਕਿ ਕ੍ਰਾਈਮ ਵੀ ਵੱਧ ਸਕਦਾ ਕੁਛ ਨਾ ਕੁਛ ਇਦਾਂ ਦੀਆਂ ਚੀਜ਼ਾਂ ਵੀ ਇਨ ਦ ਫਿਊਚਰ ਹੋ ਸਕਦੀਆਂ ਅਸੀਂ ਉਸ ਰੇਡਾਰ ਨੂੰ ਵੀ ਬਹੁਤ ਸੀਰੀਅਸਲੀ ਦੇਖ ਰਹੇ ਹਾਂ ਜਾਂ ਸਿਰਫ ਅਸੀਂ ਇੱਕ ਰੈਫਿਊਜੀਜ਼ ਨੂੰ ਦਰਵਾਜ਼ਾ ਖੋਲਣ ਦਾ ਠੇਕਾ ਲੈ I wouldn't say that ਦਰਵਾਜ਼ਾ ਖੋਲਾ right like I think that ਉੱਥੇ ਮਸਾਲਾ ਲਾ ਕੇ ਲੋਕੀ ਸਟੋਰੀ ਦੱਸਦੇ that ਆਪਣੇ ਦਰਵਾਜ਼ੇ ਖੋਲੇ also covering that Raj ਜੀ but that doesn't mean it's right I mean that facts tell the story right ਤੇ ਉਹਦੇ ਵਿੱਚ ਆਪਾਂ facts ਦੇਖੀਏ that you know ਠੀਕ ਹੈ there's been a slight increase in asylum seekers crossing the border because of what's happening in the United States ਠੀਕ ਹੈ ਜੀ ਉੱਥੇ ਆਪਾਂ ਸਹਿਮਤ ਹਾਂ now ਪਿਛਲੇ ਸਰਕਾਰ ਨੇ 10 ਸਾਲਾਂ ਦੇ ਵਿੱਚ $400 ਮਿਲੀਅਨ ਕੱਟ ਕੀਤਾ CBSA ਤੋਂ ਠੀਕ ਹੈ ਜੀ it's a big resource problem and so ਹੁਣ ਪੈਸਾ reinvestment ਹੁੰਦੀ ਆ ਲੋਕੀ ਹਾਇਰ ਹੁੰਦੇ ਆ ਟ੍ਰੇਨ ਹੁੰਦੇ ਆ ਤਾਂ ਕਰਕੇ ਜਿਹੜੀ asylum seekers the process ਹੈਗਾ that if you come to the Canadian border illegally ਠੀਕ ਹੈ ਜੀ you will be detained by the RCMP and you'll be arrested ਠੀਕ ਹੈ ਜੀ ਉਹ ਤੋਂ ਬਾਅਦ they will determine if you're eligible to make a claim if you're determined not to make a claim you are deported immediately ठीक है जी if you're eligible to make a claim then your application will go to the Immigration Refugee Board tribunal ठीक है जी they will determine if you are an asylum seeker according to the laws of our country ठीक है जी if you're approved you will go on to get permanent residency if you are denied again you will be removed from this country ठीक है जी so the system is there to protect Canadians Virji, the problem is essentially is that yes, there's been a spike. There was a lack of resources. Now we are investing in the CBSA, the Canadian Border Security Agency, and to ensure that jaldi to jaldi, if loki onde bhi that they're processed out. ठीक है जी that this shouldn't be a years long process. This should be a weeks long process. ठीक है जी. Otte I think that people will have more confidence in the system. ठीक है जी. And I think that's where the number one problem is right now. But Raji, अगर critics ਦੀ ਗੱਲ ਮੰਨੀ ਜਾਵੇ ਤਾਂ in a way liberal ਸਰਕਾਰ ਆਪਣਾ ਫਾਇਦਾ ਵੀ ਉਹ 'ਚ ਦੇਖ ਰਹੀ ਹੈ ਅਗਰ process ਜਲਦੀ ਹੋ ਜਾਊਗਾ PR ਜਲਦੀ ਮਿਲੂਗਾ citizenship ਜਲਦੀ ਮਿਲੂਗੀ ਤਾਂ this is a vote bank ਜਿਹੜਾ ਤੁਸੀਂ as liberal government ਜਿਹੜੀ ਆ create ਕਰ ਰਹੇ ਆ for the future years ਇੱਕ ਇਲਜ਼ਾਮ ਲਿਬਰਲ ਸਰਕਾਰ ਤੇ ਲੱਗਦਾ ਦੂਸਰਾ ਇਲਜ਼ਾਮ ਇਹ ਵੀ ਲੱਗ ਰਿਹਾ ਹੈਗਾ ਕਿ ਅਗਰ ਇੱਥੇ ਦੇ ਸਾਡੇ ਆਪਣੇ ਬੱਚਿਆਂ ਲਈ ਜੌਬਸ ਇਨਫ ਨਹੀਂ ਆ ਜਾਂ ਜੌਬਸ ਕ੍ਰੀਏਸ਼ਨ ਇੰਨਾ ਨਹੀਂ ਹੋ ਰਿਹਾ ਜਿੰਨਾ ਅਸੀਂ ਚਾਹ ਰਹੇ although the unemployment rate is 5.9% ਉਹ ਇੱਕ ਅਲੱਗ ਗੱਲ ਆ ਉਹਦੇ ਵਿੱਚ ਕਈ ਵਾਰ ਇਹ ਵੀ ਹੁੰਦਾ ਕਿ ਪਾਰਟ ਟਾਈਮ ਜੌਬਸ ਜ਼ਿਆਦਾ ਹੈ ਜਾਂ ਫੁੱਲ ਟਾਈਮ ਘੱਟ the data shows that it's actually an overwhelming number of full-time jobs that are being created ਠੀਕ ਹੈ ਜੀ so the unemployment data actually clearly shows that the economy is thriving jobs are being created 6 ਲੱਖ jobs create ਹੋਈ ਹੋਈਆਂ ਜਿਹੜੇ ਬੰਦੇ ਨੇ ਮਿਹਨਤ ਕਰਨੀ ਹੈ ਇਸ ਦੇਸ਼ ਦੇ ਵਿੱਚ ਉਹ ਕਾਮਯਾਬ ਹੋ ਸਕਦਾ ਹੈ we see that in Brampton you think there is room for a lot of people to actually come into the country I'm saying is that the immigration policy has to be accountable it has to be transparent and we want the best of the best to come to this country to work hard to contribute to the Canadian fabric
At the same time, ਵੀਰ ਜੀ ਜਿੱਥੇ ਸਾਡੀ policy ਹੋਣੀ ਚਾਹੀਦੀ ਹੈ focused on immigration, obviously is on economic immigration, right? But the asylum and refugee program is also another program where Canada takes a lot of pride. Of the 300,000 people, ਹਰ ਇੱਕ ਸਾਲ PR ਮਿਲਦੀ ਆ, ਸਿਰਫ 25,000 ਦੀ refugee ਦੀ quota ਵਾ. So it's still a small quota, but again, it takes over 90% of the discussion because of the misinformation that is continued to be pronounced out there in terms of how much financial support refugees get, ਅਸੀਂ services ਕੀ provide ਕਰਦੇ ਹਾਂ. But the fact of the matter is, if ਤੁਸੀਂ illegally cross ਕਰਦੇ ਆ ਸਾਡੇ ਦੇਸ਼ ਦੇ ਵਿੱਚ, you're arrested, detained by the RCMP until all of your security checks are gone through. If you are deemed ineligible to apply for asylum seekers, you are immediately deported from this country, and people are deported, right? ਆਪਾਂ ਪਿਛਲੇ ਮਹੀਨਿਆਂ ਦੇ ਵਿੱਚ ਦੇਖੀਏ ਸੀਗੇ that student violence ਹੋ ਗਈ ਸੀ ਸ਼ੁਰੂ. Right away, those students were arrested, charged, and immediately removed after their trials. And so this is the integrity of the system. ਇੰਨੇ ਵੱਡੇ ਦੇਸ਼ ਦੇ ਵਿੱਚ, ਇੰਨੀ ਵੱਡੀ immigration policy ਦੇ ਵਿੱਚ, it's not going to be perfect. But the integrity of the system needs to be maintained, and that's what we should be focused on. You think Canadians overall, ਜਿਹੜੇ ਅਸੀਂ Canadians we are safe the way refugees ਆਈ ਜਾ ਰਹੇ ਹੈਗੇ ਆ, for example, ਉਹਨਾਂ ਦੀ ਜਿਹੜੀ criminal scanning ਹੈਗੀ ਆ ਉਹ properly ਕੀਤੀ ਜਾਂਦੀ ਆ, ਔਰ overall we all should be okay? ਕੋਈ ਇਦਾਂ ਦੀ ਚੀਜ਼ ਹਰਕਤ ਕਹਿ ਲਓ, ਦੇਖੋ out of thousands there always could be 10 bad elements ਕਹਿ ਲਓ ਜਾਂ ਜੋ ਵੀ anti-socials ਕਹਿ ਲਓ, ਜਿੱਦਾਂ ਵੀ ਕਹਿਣਾ ਚਾਹੁੰਦੇ ਆ, but overall ਜਿਹੜੀ scanning ਆ, you're happy with the way it is done? I have full confidence in the CBSA and the RCMP and the security checks that are done on newcomers to this country, and not just on refugees. By the way, the security check happens on family sponsorship, on spousal sponsorship, on visitor visas. Har ek banda that's entering our country is scanned for security. That's very important. ਰਾਜੀ ਉਹਨਾਂ ਤੇ ਤੱਕ ਮੈਨੂੰ ਕਈ ਵਾਰ ਇਦਾਂ ਲੱਗਦਾ ਉਹ ਸ਼ਰੀਫ ਲੋਕਾਂ ਤੇ ਹੋਰ ਸਟ੍ਰਿਕਟ checking ਹੋ ਜਾਂਦੀ ਹੈ ਕਈ ਵਾਰ when their complaint comes, I would say, Virji, that you rather take more time than be sorry. And so the government's integrity in the process is extremely important to me. I mean, Virji, at the end of the day, मैं देखता 86% of Bramptonese is minority. That means they immigrated to this country. जब तुसी एक सवाल मैं कहता हूँ जरूर जवाब देना चाहूँगा that the Liberal Party does positive immigration policies because of their vote bank. That couldn't be further from the truth. The reason being is that the Liberal Party doesn't govern this country every single time, right? There's a change in government from time to time. And in order for other parties to win, they have to get the immigrant vote as well. And so... लेकिन एक soft corner ਤਾਂ ਬਣ ਜਾਂਦਾ अगर ਤੁਸੀਂ ਮੈਨੂੰ entry ਦਿੱਤੀ ਸੀ. मैं ਤੁਹਾਨੂੰ give an example that ਮੇਰੇ ਮੰਮੀ ਡੈਡੀ ਆਏ ਸੀਗੇ ਜਦੋਂ ਲਿਬਰਲ ਸਰਕਾਰ ਸੀਗੀ, ਠੀਕ ਹੈ ਜੀ. ਮੈਂ ਗਾਹਾਂ ਲਿਬਰਲ ਬਣਿਆ ਨਹੀਂ ਸੀਗਾ ਬਿਕਾਜ਼ ਮੇਰੀ ਮੰਮੀ ਡੈਡੀ ਲਿਬਰਲ ਵੋਟ ਪਾਉਂਦੇ ਆ, ਠੀਕ ਹੈ ਜੀ. ਮੈਂ ਬਣਿਆ ਸੀਗਾ ਬਿਕਾਜ਼ ਆਫਟਰ ਮਾਈ ਐਜੂਕੇਸ਼ਨ ਐਂਡ ਮਾਈ ਐਕਸਪੀਰੀਐਂਸਿਸ ਇਨ ਦਿਸ ਕੰਟਰੀ ਆਈ ਐਗਰੀ ਮੋਰ ਵਿਦ ਦ ਲਿਬਰਲ ਪਾਰਟੀ ਆਫ ਕੈਨੇਡਾ. ਮੈਂ ਉਹਨਾਂ ਦੇ ਬਿਆਨ, ਉਹਨਾਂ ਦੇ ਕਾਨੂੰਨਾਂ ਨਾਲ ਜ਼ਿਆਦਾ ਸਹਿਮਤ ਹੈਗਾ ਵਿਦ ਦੈਨ ਦ ਕੰਸਰਵੇਟਿਵ ਪਾਰਟੀ ਔਰ ਦੀ ਥਰਡ ਪਾਰਟੀ. ਬਟ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ that ਮੇਰੇ ਦੋਸਤ ਜਿਹੜੇ ਮੇਰੇ ਇਕੱਠੇ ਨਾਲ, ਉਹਨਾਂ ਦੀ ਪਰਿਵਾਰਾਂ ਦੀ ਵੀ ਕਹਾਣੀਆਂ ਸੇਮ ਹੈਗੀਆਂ. ਮੇਰਾ ਐਕਚੁਅਲੀ ਬੈਸਟ ਫਰੈਂਡ, ਠੀਕ ਹੈ ਜੀ, ਮੇਰੇ he's a conservative, ਮੇਰਾ ਮਾਮੇ ਦਾ ਮੁੰਡਾ, ਤੇ ਅਸੀਂ ਇਕੱਠੇ ਪੜ੍ਹੇ ਆ, ਇਕੱਠੇ ਕੰਮ ਕਰਦੇ ਆ, ਇਕੱਠੇ ਉੱਠਦੇ ਬਹਿੰਦੇ ਆ, ਤੇ funny enough ਇਕੱਠਿਆਂ ਦਾ ਵਿਆਹ ਸਾਲ ਹੋਇਆ, right? But he's a conservative and he will always vote conservative. And ਸਾਡੀ intellectual debate ਹੁੰਦੀ ਹੈ from time to time, and ਉਹ ਚੀਜ਼ is good for the country, right? I think that a robust debate on the future of the country between the next generation is very important. ਜਿੱਥੇ ਪਹਿਲੀ generation ਨੂੰ ਮੇਰੇ ਮੰਮੀ ਡੈਡੀ ਨੂੰ ਜ਼ਿਆਦਾ opportunity ਦਾ focus ਸੀਗਾ, ਇਮੀਗ੍ਰੇਸ਼ਨ ਪਾਲਿਸੀ ਦਾ ਫੋਕਸ ਸੀਗਾ, ਠੀਕ ਹੈ ਜੀ. ਅੱਜ ਦੇ ਸਮੇਂ ਦੇ ਵਿੱਚ ਜਿਹੜੇ ਬੱਚੇ ਆ, ਜਿਹੜੇ ਪ੍ਰੋਫੈਸ਼ਨਲਸ ਬਣ ਗਏ, ਉਹਨਾਂ ਨੂੰ ਜ਼ਿਆਦਾ ਟੈਕਸਿਸ ਦਾ, development ਦਾ ਜ਼ਿਆਦਾ focus. Exactly, ਠੀਕ ਹੈ ਜੀ. And that's a natural evolution, and that's a good thing for the country. ਜੀ. Raji is Member of Parliament Raj Grewal accessible to everyone? एक honest answer. वैसे तो ਤੁਸੀਂ ਆਮ ਤੌਰ ਤੇ ਜਿਹੜੇ ਤੁਹਾਡੇ answers ਹੁੰਦੇ ਆ, I keep saying this, have been honest. I may agree or not agree, is a different point altogether. Viewers may agree or not agree because viewers ਦੇ ਵਿੱਚ ਵੀ ਕੋਈ conservative supporter, ਕੋਈ NDP, ਕੋਈ liberal ਹੁੰਦਾ, but ਆਮ ਤੌਰ ਤੇ ਤੁਸੀਂ ਬਹੁਤ honestly answer ਦਿੰਦੇ. Are you accessible? ਤੁਹਾਨੂੰ ਲੱਗਦਾ ਹੈਗਾ ਕਿ ਜਦ somebody is trying to get hold of MP Raj Grewal, he's there?
I would say ਵੀਰ ਜੀ that's the number one job of any elected official is that ਲੋਕਾਂ ਵਾਸਤੇ ਤੁਸੀਂ ਹਾਜ਼ਰ ਹੋ, ਤੁਸੀਂ ਕਾਫੀ ਮਿਹਨਤ ਕਰੋ ਉਹਨਾਂ ਦੀ ਪ੍ਰੋਬਲਮ ਸੋਲਵ ਕਰਨ ਨੂੰ। ਅਸੀਂ ਆਪਣਾ ਸੈੱਲ ਫੋਨ ਨੰਬਰ ਦਿੱਤਾ ਹੋਇਆ ਲੋਕਾਂ ਨੂੰ, ਸਾਨੂੰ ਟੈਕਸਟ ਕਰ ਸਕਦੇ, ਸਾਨੂੰ ਫੋਨ ਕਰ ਸਕਦੇ। ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ that ਉਹਨਾਂ ਦੀ ਕਾਲਾਂ ਰਿਟਰਨ ਕਰੀਏ within 24 hours। ਅਸੀਂ ਵੀਕਐਂਡਸ 'ਤੇ opportunity ਦਿੰਦੇ ਹਾਂ, ਤੁਸੀਂ ਨਹੀਂ ਮੰਡੇ ਟੂ ਫਰਾਈਡੇ ਮਿਲ ਸਕਦੇ that ਸੈਟਰਡੇ ਸੰਡੇ ਵੀ ਆ ਸਕਦੇ ਹਾਂ। ਮੈਂ ਲੋਕਾਂ ਨੂੰ ਘਰੇ ਵੀ ਬੁਲਾ ਲੈਣਾ ਹੁੰਦਾ ਸਕੈਡਿਊਲ ਬਹੁਤ ਟਾਈਟ ਹੈ, ਠੀਕ ਹੈ ਜੀ। ਅਸੀਂ ਕਦੇ ਲੋਕਾਂ ਨੂੰ ਨੋ ਨਹੀਂ ਕਰਦੇ। ਐਟ ਦ ਸੇਮ ਟਾਈਮ ਵੀਰ ਜੀ ਮੈਂ ਇਹ ਵੀ ਕਹਿਣਾ ਚਾਹੁੰਦਾ ਦਰਸ਼ਕਾਂ ਨੂੰ that ਹਰ ਇੱਕ ਫਾਈਲ ਦੀ 100% ਸਕਸੈਸ ਰੇਟ ਨਹੀਂ ਹੈਗੀ। ਜਿੱਥੇ ਕੰਪਲੇਂਟ ਆਈ ਹੈ ਮੈਨੂੰ ਪਰਸਨਲੀ ਤੂੰ ਸਾਡਾ ਕੰਮ ਨਹੀਂ ਕੀਤਾ, it wasn't because I didn't try। ਠੀਕ ਹੈ ਜੀ, we totally try on every file। ਕਦੇ ਕਦੇ ਨਹੀਂ ਸਰਕਮਸਟੈਂਸ ਇਹੋ ਜਿਹਾ ਹੁੰਦਾ that ਨਹੀਂ ਕੰਮ ਹੋ ਸਕਦਾ, ਬਟ ਮੈਂ ਹਮੇਸ਼ਾ ਜਿਹੜੀ ਮੇਰੀ ਨੰਬਰ 1 ਜੌਬ ਆ I always take it seriously is that ਲੋਕਾਂ ਦੇ ਫੋਨ ਚੱਕਣੇ ਆ, ਲੋਕਾਂ ਨੂੰ ਮਿਲਣਾ ਤੇ ਉਹਨਾਂ ਦੀ ਆਵਾਜ਼ ਉਠਾਉਣੀ ਆਟਵਾ ਦੇ ਵਿੱਚ। You are out there, ਇਹ 'ਚ ਕੋਈ ਸ਼ੱਕ ਨਹੀਂ ਆ। ਪ੍ਰੋਵਿੰਸ਼ੀਅਲ ਗਵਰਨਮੈਂਟ ਨੇ ਰਾਜੀ ਇਨਕਰੀਜ਼ ਕਰਤੀ ਮਿਨੀਮਮ ਵੇਜ $14 an hour। ਉੱਤੇ ਮੈਂ ਤੁਹਾਡੇ ਥੋੜੇ ਜਿਹੇ ਵਿਊਜ਼ ਲੈਣਾ ਚਾਹੂੰਗਾ। ਇੱਥੇ ਸਵਾਲ ਇਹ ਵੀ ਉੱਠਦਾ ਹੈਗਾ ਕਿ what about an increase for pensioners, ਕਿਉਂਕਿ ਇਨਫਲੇਸ਼ਨ ਜਿਸ ਤਰੀਕੇ ਨਾਲ ਹੁੰਦੀ ਆ, ਗੈਸ ਦੇ ਜੋ ਦਾਮ ਹੈ, ਹਰ ਚੀਜ਼ ਓਵਰਆਲ ਗਰੋਸਰੀਜ਼ ਦੇ ਦਾਮ ਆ, ਉਹਨਾਂ ਦੋਨਾਂ ਤੇ ਮੈਂ ਚਾਹੂੰਗਾ ਥੋੜਾ ਜਿਹਾ ਤੁਸੀਂ ਕੁਝ ਕਹੋ। ਠੀਕ ਹੈ ਜੀ, ਸੋ ਆਪਣੇ ਪ੍ਰੋਵਿੰਸ਼ੀਅਲ ਗਵਰਨਮੈਂਟ ਨੇ $14 ਕਰਤੀ ਸੀਗੀ। ਆਪਣੇ ਨਵੀਂ ਸਰਕਾਰ ਨੇ ਪ੍ਰੋਵਿੰਸ਼ੀਅਲੀ ਜਿਹੜਾ $15 ਦਾ ਇਨਕਰੀਜ਼ ਹੋਣਾ ਸੀ ਹਾਂਜੀ, ਉਹਨਾਂ ਨੇ ਮਨਾਹੀ ਕਰਤੀ ਹੈ। ਹਾਂਜੀ, ਜਿਹੜੀ ਆਪਣੀ ਪੈਨਸ਼ਨਰਾਂ ਦੀ ਗੱਲ ਕਰਨੀ ਆ, ਨੰਬਰ 1 ਚੀਜ਼ ਲੋਕਾਂ ਨੂੰ ਇਹ ਭੁੱਲਣਾ ਨਹੀਂ ਚਾਹੀਦਾ that ਪਿਛਲੇ ਕੰਜ਼ਰਵੇਟਿਵ ਸਰਕਾਰ ਨੇ 65 ਤੋਂ 67 ਤੱਕ ਏਜ ਲੈ ਗਏ ਸੀਗੇ ਓਲਡ ਏਜ ਸਿਕਿਉਰਿਟੀ ਤੇ GIS। ਉਹਦੇ ਨਾਲ ਲੱਖਾਂ ਦੇ ਵਿੱਚ ਸੀਨੀਅਰਸ ਨੇ ਪਾਵਰਟੀ ਦੇ ਵਿੱਚ ਡਿੱਗ ਜਾਣਾ ਸੀਗਾ ਬਿਕਾਜ਼ 2 ਸਾਲ ਹੋਰ ਬੈਨੀਫਿਟ ਵਾਸਤੇ ਵੇਟ ਕਰਨਾ ਪੈਣਾ ਸੀਗਾ। ਅਸੀਂ ਪਹਿਲੇ ਸਾਲ ਦੇ ਵਿੱਚ ਫਿਰ ਰਿਡਿਊਸ ਕਰਤਾ ਸੀਗਾ 65 ਦੇ ਨਾਲ। ਸੋ ਉਹ ਜ਼ਿਆਦਾ ਬੋਨਸ ਆ ਰਾਈਟ ਅਵੇ ਬਿਕਾਜ਼ ਖਰਚਾ ਤਾਂ ਅਗੇਨ ਗਵਰਨਮੈਂਟ ਨੇ 2 ਸਾਲ ਦੀ ਗੈਪ ਪੈ ਜਾਣੀ ਸੀਗੀ, ਠੀਕ ਹੈ ਜੀ। ਬਟ ਹੁਣ ਉਹਨਾਂ ਨੇ ਘਟਾਤੀ, ਉਹਦੇ ਨਾਲ ਗਵਰਨਮੈਂਟ ਤੇ ਖਰਚਾ ਜ਼ਿਆਦਾ ਪੈ ਜਾਂਦਾ, ਬਟ ਇਟਸ ਅ ਰਾਈਟ ਪਾਲਿਸੀ ਫॉर ਦ ਕੰਟਰੀ। ਵਿਕਟਰੀ ਇਨ ਦ ਹੈਂਡਸ ਆਫ ਲਿਬਰਲਸ ਇਸ ਮੁੱਦੇ ਤੇ ਤੁਸੀਂ ਕਹੋਗੇ? ਹਾਂ, ਨਹੀਂ ਆਈ ਵੁੱਡ ਸੇ that ਕਾਫੀ ਮੁੱਦਿਆਂ ਤੇ ਨਹੀਂ, ਖਾਸ ਕਰ ਮੈਂ ਇਸ ਤੇ ਹੀ ਚਲੋ ਪੁੱਛ ਰਿਹਾ ਜੀ ਕਿ ਤੁਸੀਂ ਚਾਹੋਗੇ, ਤੁਸੀਂ ਇਹ ਜ਼ਰੂਰ ਕਹਿਣਾ ਚਾਹੋਗੇ ਕਿ ਹਾਂ ਅਸੀਂ ਅਸੀਂ ਬਹੁਤ ਹੀ ਅੱਛਾ ਕੰਮ ਕੀਤਾ। ਹਾਂਜੀ, ਆਈ ਵੁੱਡ ਸੇ 100% ਅੱਛਾ ਕੰਮ ਕੀਤਾ ਉਹਦੇ ਨਾਲ, ਬਟ ਕਦੇ ਕਦੇ ਉਹ ਅੱਛੇ ਕੰਮ ਦਾ benefit ਨਹੀਂ ਮਿਲਦਾ ਬਿਕਾਜ਼ ਨੁਕਸਾਨ ਨਹੀਂ ਕਿਸੇ ਨੇ ਦੇਖਿਆ। This was a policy that was reversed before it was implemented, right? So ਉਹ ਜਿਹੜਾ ਪੇਨ ਸੀਗਾ, ਜਿਹੜਾ ਬੰਦਾ 64 ਦੀ ਰਿਟਾਇਰਮੈਂਟ ਪਲਾਨ ਕਰਦਾ ਸੀਗਾ, ਮਹੀਨਿਆਂ ਦੇ ਵਿੱਚ ਉਹਨਾਂ ਨੇ ਫਿਰ ਵੀ 67 ਤੱਕ ਚੇਂਜ ਕਰੇ, ਉੱਥੇ ਜ਼ਿਆਦਾ ਪੇਨ ਫੀਲ ਹੋਣਾ ਸੀਗਾ, ਬਟ ਵੀ ਨੈਵਰ ਲੈਟ ਦੈਟ ਹੈਪਨ। ਅਸੀਂ ਪਹਿਲਾਂ ਹੀ 65 ਤੱਕ ਲੈ ਕੇ ਆ ਗਏ ਸੀਗੇ। ਇਹਦੇ ਨਾਲ ਜਿਹੜਾ ਸਿੰਗਲ ਪੈਨਸ਼ਨਰ, ਜਿਹੜੇ ਵਿਡੋ ਪੈਨਸ਼ਨਰ ਆ, ਉਹਨਾਂ ਦੇ ਅਸੀਂ ਪੈਸੇ ਵਧਾਤੇ per year almost $600, ਠੀਕ ਹੈ ਜੀ, ਜਿੱਥੇ the most vulnerable seniors, which is not a lot actually, it's just about $50. But it makes a big difference to people that are living on a guaranteed income supplement or old age security. ਅਸੀਂ ਜ਼ਿਆਦਾ ਵੀ ਕਰਨਾ ਚਾਹੁੰਦੇ ਹਾਂ for seniors and pensions, and we will continue to do that going forward. ਜਿਹੜੀ future pensions ਵਾਸਤੇ ਅਸੀਂ ਕਾਫੀ strengthen ਕਰਤੀ with the CPP enhancement. Finance Minister Bill Martineau got an agreement with all 10 provinces and the territories to increase the contributions that are made through CPP. ਇਹ ਚੰਗੀ ਚੀਜ਼ ਆ for future generations. At the same time, ensuring that seniors today have the necessary resources to live a good life. ਜੀ ਰਾਜੀਵ, ਲਿਬਰਲਸ ਦੀ ਹਾਰ ਹੋਈ ਪ੍ਰੋਵਿੰਸ ontario ਦੇ ਵਿੱਚ, ਪ੍ਰੀਮੀਅਰ ਕੈਥਲਿਨ ਵਿਨ ਦੀ ਹਾਰ ਹੋਈ, ਪ੍ਰੀਮੀਅਰ ਡਗ ਫੋਰਡ ਆ ਗਏ। does that obviously is a concern for federal level ਤੇ ਵੀ ਤੁਹਾਨੂੰ ਲੋਕਾਂ ਨੂੰ, ਕਿਉਂਕਿ upcoming elections ਅਗਲੇ ਸਾਲ ਕੁਝ ਸੋਚ ਵਿਚਾਰ ਤਾਂ ਚੱਲ ਰਿਹਾ ਹੋਣਾ ਕਿ got to pull up the socks and get going sort of thing? I would say ਵੀਰ ਜੀ that ਕਾਫੀ ਲੋਕੀ ਹਮੇਸ਼ਾ ਬਾਰੀ ਜ਼ਿਆਦਾ ਅੰਦਾਜ਼ਾ ਕਰ ਜਾਂਦੇ ਆ from provincial results। ਜਦੋਂ ਲੋਕੀ ਕਹਿੰਦੇ ਉਸ ਨੂੰ ਹੁਣ ਮਿਹਨਤ ਕਰਨੀ ਪੈਣੀ ਆ, ਅਸੀਂ ਪਹਿਲੇ ਦਿਨ ਤੋਂ ਮਿਹਨਤ ਕਰਦੇ ਹਾਂ, ਠੀਕ ਹੈ ਜੀ। ਜਦੋਂ ਸਾਨੂੰ ਲੋਕਾਂ ਨੇ 19 ਅਕਤੂਬਰ 19 ਨੂੰ 2015 ਦੇ ਵਿੱਚ ਜਿਤਾਇਆ, ਅਸੀਂ ਹਰੇਕ ਦਿਨ ਉਹ ਤੋਂ ਬਾਅਦ ਮਿਹਨਤ ਕਰਦੇ ਹਾਂ ਤਾਂ ਲੋਕਾਂ ਨੇ ਸਾਨੂੰ ਇੱਕ ਟਰਸਟ ਦਿੱਤਾ ਹੋਇਆ, ਅਸੀਂ ਕਿਵੇਂ ਗਾਹਾਂ ਲੈ ਕੇ ਜਾਣਾ। ਜਦੋਂ ਪ੍ਰੋਵਿੰਸ਼ੀਅਲ ਸਰਕਾਰਾਂ ਚੇਂਜ ਹੁੰਦੀਆਂ, ਮੇਰੇ ਵਾਸਤੇ ਪਰਸਨਲੀ ਕੋਈ ਇੰਪੈਕਟ ਨਹੀਂ ਹੈਗਾ, ਠੀਕ ਹੈ ਜੀ। ਅਸੀਂ ਫਿਰ ਵੀ ਮਿਹਨਤ ਕਰੀ ਜਾਣੀ ਆ। ਜੋ ਬੰਦਿਆਂ ਕੋਈ ਵੀ ਐਡਮਿਨਿਸਟ੍ਰੇਸ਼ਨ ਪ੍ਰੋਵਿੰਸ਼ੀਅਲੀ ਹੁੰਦੀ ਆ, ਦੁਨੀਆ ਦੇ ਵਿੱਚ ਹੁੰਦੀ ਆ, ਅਸੀਂ ਹਮੇਸ਼ਾ ਕੈਨੇਡਾ ਵਾਸਤੇ ਕੀ ਸੋਚਣਾ, ਕੈਨੇਡੀਅਨ ਲੋਕ ਵਾਸਤੇ ਕੀ ਸੋਚਣਾ, ਠੀਕ ਹੈ ਜੀ। ਉੱਥੇ ਆਈਡੀਓਲੋਜਿਕਲੀ ਕਦੇ ਕਦੇ ਚੈਲੰਜਿਸ ਹੁੰਦੇ ਆ, ਬਟ ਵੀ ਕੈਨ ਵਰਕ ਟੂਗੈਦਰ ਟੂ ਓਵਰਕਮ ਦੈਟ। ਮੇਰੇ ਕੋਲ ਫਰੈਂਡਸ ਹੈਗੇ ਆ ਪ੍ਰੋਗਰੈਸਿਵ ਕੰਜ਼ਰਵੇਟਿਵ ਸਰਕਾਰ ਦੇ ਵਿੱਚ, ਜਦੋਂ ਮਰਜੀ ਸਾਡੇ ਫਾਈਲ ਦੇ ਕਦੇ ਕਦੇ ਦਫ਼ਤਰ ਦੇ ਵਿੱਚ ਫਾਈਲਾਂ ਆਉਂਦੀਆਂ that provincially related ਆ, ਅਸੀਂ ਫੋਨ ਚੱਕ ਕੇ ਲੋਕਾਂ ਨੂੰ ਭੇਜਦੇ ਹਾਂ ਤੁਸੀਂ ਦਫ਼ਤਰਾਂ ਦੇ ਵਿੱਚ, ਬਿਕਾਜ਼ ਸਾਨੂੰ ਪਤਾ ਜਿੱਥੇ ਕੰਮ ਹੁੰਦਾ ਅਸੀਂ ਉੱਥੇ ਲੋਕਾਂ ਨੂੰ ਭੇਜਦੇ ਹਾਂ, ਬਿਕਾਜ਼ at the end of the day ਵੀਰ ਜੀ
ਲੋਕੀ ਦੇਖਦੇ ਨਹੀਂ ਕੰਜ਼ਰਵੇਟਿਵ ਔਰ ਲਿਬਰਲ, ਲੋਕੀ ਦੇਖਦੇ ਲਾਈਕ ਤੁਸੀਂ ਸਾਡੇ ਚੁਣੇ ਹੋਏ ਨੁਮਾਇੰਦੇ ਹੈਗੇ ਆ, ਤੁਸੀਂ ਕਿੰਨਾ ਮਿਹਨਤ ਕਰਕੇ ਸਾਡੀਆਂ ਫਾਈਲਾਂ ਕਰਨੀਆਂ। That's the only thing that matters, Vijay. That will be true today. It will be true for my time outside of politics too. Absolutely, ਰਾਜੀ ਇਸ ਤੋਂ ਪਹਿਲਾਂ ਕਾਫੀ ਸਮਾਂ ਮੈਂ ਤੁਹਾਡਾ ਲਿੱਤਾ, ਮੈਂ ਅਪਰੀਸ਼ੀਏਟ ਕਰ ਰਿਹਾ ਕਿ ਤੁਸੀਂ ਪ੍ਰਾਈਮ ਪਲੱਸ ਟੀਵੀ ਦੇ ਸਟੂਡੀਓ 'ਚ ਆਏ, ਇੰਨਾ ਟਾਈਮ ਸਾਨੂੰ ਦਿੱਤਾ ਹੈਗਾ ਤੁਸੀਂ ਕੀਮਤੀ ਵਕਤ 'ਚੋਂ, ਬਿਕੋਜ਼ ਖਾਸ ਕਰ ਵੀਕਐਂਡ ਦਾ ਟਾਈਮ ਹੁੰਦਾ, ਯੂ ਆਰ ਆਊਟ ਐਂਡ ਅਬਾਊਟ, ਯੂ ਆਰ ਰੀਲੀ ਵਰਕਿੰਗ ਐਂਡ ਮੀਟਿੰਗ ਪੀਪਲ। ਲੇਕਿਨ ਇੱਕ ਟੌਪਿਕ ਦੇ ਬਾਰੇ ਗੱਲ ਨਾ ਕਰੀਏ ਤਾਂ ਅੱਜ ਦੀ ਜਿਹੜੀ ਟੋਟਲ ਇੰਟਰਵਿਊ ਹੈ ਇਨਕੰਪਲੀਟ ਰਹਿ ਜਾਊਗੀ। ਕੈਨੇਬਸ ਇਜ਼ ਲੀਗਲ ਐਜ਼ ਆਫ 17 ਅਕਤੂਬਰ, ਸਾਨੂੰ ਸਾਰਿਆਂ ਨੂੰ ਪਤਾ। ਤੁਹਾਡੇ ਵਿਊਜ਼ ਉੱਤੇ ਲੈਣਾ ਚਾਹੂੰਗਾ। ABC ਥੋੜੇ ਜਿਹੇ ਸਵਾਲ ਜਿਹੇ ਆਏ ਆ ਪਬਲਿਕ ਦੀ ਤਰਫੋਂ। ਸਵਾਲ ਕੋਈ ਪੁੱਛਦੇ ਆ ਕਿ won't this create a bigger discussion for the next federal elections ਇਸ topic ਨੂੰ, or legalization may create a more open availability which in turn can increase crime rates. Do you agree with that or you not agree with that? ਮਤਲਬ ਕਹਿਣ ਦਾ ਮਤਲਬ ਹੈਗਾ ਕਿ availability ਜ਼ਿਆਦਾ ਤਾਂ ਇਦਾਂ ਤਾਂ ਨਹੀਂ, ਉਹਦੇ ਨਾਲ crime ਵੀ ਜ਼ਿਆਦਾ ਵੱਧ ਜਾਊਗਾ। ਔਰ ਦੂਸਰੀ ਚੀਜ਼ ਆ ਕਿ ਨੈਕਸਟ ਫੈਡਰਲ ਇਲੈਕਸ਼ਨਸ ਦੇ ਵਿੱਚ ਇਹ ਇੱਕ ਬਹੁਤ ਹੀ ਹੌਟ ਟੌਪਿਕ ਹੋਣ ਵਾਲਾ ਕੈਨੇਬਸ ਜਿਹੜਾ ਲੀਗਲਾਈਜ਼ ਹੋਇਆ। ਜੀ ਸੋ ਪਹਿਲਾਂ ਤਾਂ ਗੱਲ ਵੀਰ ਜੀ ਦੈਟ 2015 ਦੇ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਸੀਗਾ ਦੈਟ ਕੈਨੇਬਸ ਲੀਗਲ ਹੋਣਗੀ ਇਸ ਦੇਸ਼ ਦੇ ਵਿੱਚ। ਉਹ ਵਾਅਦਾ ਜਿਹੜਾ ਕੀਤਾ ਸੀਗਾ ਉਹ ਪੂਰਾ ਹੋ ਗਿਆ ਅਕਤੂਬਰ 17 ਨੂੰ। ਸੋ ਇਹ ਸੈਟਲਡ ਡਿਬੇਟ ਆ ਇਨ ਮਾਈ ਓਪੀਨੀਅਨ, ਠੀਕ ਹੈ ਜੀ। ਜਿਹੜੇ ਲੋਕੀ ਚਾਹੁੰਦੇ ਨਹੀਂ ਸੀਗੇ ਅਤੇ ਕੰਜ਼ਰਵੇਟਿਵ ਪਾਰਟੀ ਨੇ ਕਾਫੀ ਮਿਹਨਤ ਕੀਤੀ ਦੈਟ ਪੰਜਾਬੀ ਦੇ ਵਿੱਚ ਵੀ ਉਹਨਾਂ ਨੇ ਐਡ ਚਲਾਈਆਂ, ਪੰਜਾਬੀ ਦੇ ਵਿੱਚ ਫਲਾਇਰ ਵੀ ਕੱਢੇ ਆ ਦੈਟ ਹਾਂ ਲਿਬਰਲ ਪਾਰਟੀ ਨੇ ਤਾਂ ਡਰੱਗ ਹਰੇਕ ਖੁੰਝੇ ਦੇ ਵਿੱਚ ਵੇਚਣੀਆਂ, ਉਹ ਹਮੇਸ਼ਾ ਡਰਾਉਣ ਨੂੰ ਡਿਵਾਈਡ ਕਰਨ ਨੂੰ ਚਾਹੁੰਦੇ ਆ। ਇਹ ਕੰਜ਼ਰਵੇਟਿਵ ਪਾਰਟੀ ਦਾ MO ਹੈਗਾ। ਉਹ 2015 ਦੇ ਵਿੱਚ ਨਹੀਂ ਚੱਲਿਆ ਤੇ ਉਹ ਗਾਹਾਂ ਵੀ ਨਹੀਂ ਚੱਲਣਾ, ਠੀਕ ਹੈ ਜੀ। ਆਪਾਂ ਕੈਨੇਬਸ ਦੇਖਦੇ ਹਾਂ ਫਰਮ ਅ ਪਾਲਿਸੀ ਪਰਸਪੈਕਟਿਵ ਦੈਟ ਪਿਛਲੇ ਜਿਹੜੀ ਪਾਲਿਸੀ ਸਾਡੀ ਦੇਸ਼ ਦੇ ਵਿੱਚ ਸੀਗੀ ਉਹ ਨਹੀਂ ਚੱਲਦੀ ਸੀਗੀ। ਦੈਟ ਸਾਡੇ ਬੱਚਿਆਂ ਕੋਲ ਜੋ ਜ਼ਿਆਦਾ ਈਜ਼ੀ ਐਕਸੈਸ ਸੀਗਾ, ਬਲੈਕ ਮਾਰਕੀਟ ਦੇ ਵਿੱਚ ਇਕਾਨਮੀ ਬਹੁਤ ਜ਼ਿਆਦਾ ਇਨਕਰੀਜ਼ ਹੁੰਦੀ ਸੀਗੀ। ਸਾਡੇ ਕਹਿਣ ਦੇ ਮੁਤਾਬਕ ਇਹੀ ਸੀਗਾ ਦੈਟ ਅਸੀਂ ਰੈਗੂਲੇਟ ਕਰਨਾ ਚਾਹੁੰਦੇ ਹਾਂ ਦੈਟ ਟੂ ਮੇਕ ਇਟ more difficult for our children to buy it, because ਵੀਰ ਜੀ ਜਿਹੜੇ ਆਪਣੇ 18 ਸਾਲ ਤੋਂ ਉੱਪਰ ਬੰਦੇ ਨੇ ਪੀਣੀ ਆ ਉਹਨੂੰ ਕਾਫੀ ਐਕਸੈਸਿਬਲ ਹੈਗੀ ਆ ਆਲਰੇਡੀ, ਠੀਕ ਹੈ ਜੀ। ਆਪਾਂ ਕੋਈ ਝੂਠ ਗੱਲ ਨਹੀਂ ਬੋਲ, ਹਮੇਸ਼ਾ ਇਲੀਗਲ ਬਲੈਕ ਮਾਰਕੀਟ ਐਗਜ਼ੈਕਟਲੀ, ਠੀਕ ਹੈ ਜੀ। ਤੇ ਜਿਹੜੀ 18 ਸਾਲ ਤੋਂ ਥੱਲੇ ਆ ਉਹ ਬੱਚਿਆਂ ਨੂੰ ਕਾਫੀ ਨੁਕਸਾਨ ਹੁੰਦੇ ਆ। ਇਹ ਸਾਇੰਟੀਫਿਕ ਰਿਸਰਚ ਦੱਸਿਆ ਹੋਇਆ that 18 ਸਾਲ ਤੋਂ ਬੱਚਾ ਜਿਹੜਾ ਬ੍ਰੇਨ ਡਿਵੈਲਪਮੈਂਟ ਹੁੰਦੀ ਆ ਉਹ ਜ਼ਿਆਦਾ ਐਕਸੈਸਿਬਲ ਹੋ ਜਾਂਦੀ ਆ ਟੂ ਦਿਸ ਡਰੱਗ, ਉਹ ਕਾਫੀ ਨੁਕਸਾਨ ਹੋ ਜਾਂਦਾ। ਸੋ ਸਾਡੇ ਸਰਕਾਰ ਨੇ ਕਿਹਾ that the old model is not working. We are going to legalize it, we're going to regulate it, and we're going to make it more difficult to keep out of the hands of our children. ਜਿਹੜੀ ਸਖਤ ਪੈਨਲਟੀਜ਼ ਆ ਰਹੀਆਂ that if ਤੁਸੀਂ ਬੱਚਿਆਂ ਨੂੰ ਵੇਚੀ ਆ ਔਰ ਬੱਚਿਆਂ ਨੂੰ ਕੋਈ ਵੀ ਐਕਸੈਸ ਮਿਲਿਆ ਉੱਥੇ ਕਾਫੀ ਸਖਤ ਪੈਨਲਟੀਜ਼, ਕ੍ਰਿਮੀਨਲ ਪੈਨਲਟੀਜ਼ ਲੱਗਣਗੀਆਂ। That's the right model for this country. In my humble opinion, ਇਹ settled debate ਆ, but at the same time ਮੈਂ ਇਹ ਵੀ ਕਹਿਣਾ that conservative party ਨੇ ਕਾਫੀ ਮਿਹਨਤ ਕਰਨੀ ਆ ਇਸ ਚੀਜ਼ ਤੇ that ਲੋਕਾਂ ਨੂੰ ਡਰਾਉਣ ਨੂੰ, ਲੋਕਾਂ ਨੂੰ ਡਿਵਾਈਡ ਕਰਨ ਨੂੰ, ਬਟ ਉਹ ਤਾਂ ਉਹਨਾਂ ਦੀ ਪਾਲਿਸੀਜ਼ ਆ, ਉਹ ਉਹਨਾਂ ਦੀ ਪੋਲਿਟਿਕਸ ਆ। ਵੀ ਡੋਂਟ ਪਲੇ ਦੈਟ ਟਾਈਪ ਆਫ ਪੋਲਿਟਿਕਸ। ਰਾਜੀ, ਆਖਰੀ ਸਵਾਲ ਇਹ ਵੀ ਪੁੱਛਣਾ ਚਾਹੂੰਗਾ, ਜਿਹੜੇ ਬ੍ਰੈਂਪਟੋਨੀਅਨਸ ਆ, ਬ੍ਰੈਂਪਟਨ ਈਸਟ ਦੇ ਰੈਜ਼ੀਡੈਂਟਸ ਜਿਨ੍ਹਾਂ ਨੇ ਤੁਹਾਨੂੰ ਜਿਤਾਇਆ ਸੀ 2015 ਦੇ ਵਿੱਚ, ਉਹਨਾਂ ਦੇ ਵਿੱਚ ਖਾਸ ਕਰ ਜਿਹੜੇ ਬਜ਼ੁਰਗ ਆ, ਜਿਹੜੇ ਸੀਨੀਅਰਸ ਹੈਗੇ ਆ, ਉਹਨਾਂ ਨੇ ਜ਼ਿੰਦਗੀ ਜ਼ਿਆਦਾ ਦੇਖੀ ਆ, ਉਹਨਾਂ ਦੇ they are more opinionated compared to the younger lot because ਉਹਨਾਂ ਨੇ ਜ਼ਿੰਦਗੀ ਦੇਖੀ ਆ। ਜਾਇਜ਼ ਹੀ ਗੱਲ ਆ, ਉਹਨਾਂ ਨੂੰ ਪਤਾ ਬਹੁਤ ਕੁਝ ਆ। ਇਦਾਂ ਹੁੰਦਾ ਹੈਗਾ ਕਿ ਕਈ ਪਾਲਿਸੀਜ਼ ਤੇ ਆਬਵੀਅਸਲੀ ਉਹ ਲੋਕ ਰਾਜ ਗਰੇਵਾਲ ਨੂੰ, ਲਿਬਰਲ ਪਾਰਟੀ ਨੂੰ, ਪ੍ਰਾਈਮ ਮਿਨਿਸਟਰ ਟਰੂਡੋ ਨੂੰ ਸਪੋਰਟ ਕਰਦੇ ਆ, ਬਟ when it comes to cannabis ਥੋੜਾ ਜਿਹਾ ਕੰਜ਼ਰਵੇਟਿਵ ਸ਼ਾਇਦ ਅਪਰੋਚ ਰੱਖਦੇ ਆ ਜਿਹੜੇ ਸਾਡੇ ਸੀਨੀਅਰ ਲਿਬਰਲ ਸਪੋਰਟਰਸ ਹੈਗੇ ਆ ਬ੍ਰੈਂਪਟਨ ਦੇ ਵਿੱਚ। ਇਦਾਂ ਹੋਇਆ ਹੈਗਾ ਤੁਹਾਡੇ ਨਾਲ? ਹੈਵ ਯੂ ਕਮ ਅਕ੍ਰੋਸ? ਜੀ ਉਹ ਤਾਂ ਹਰੇਕ ਏਜ ਗਰੁੱਪ ਤੇ ਮੈਂ ਕਹਿ ਸਕਦਾ that ਲੋਕੀ ਕਦੇ 100% ਸਹਿਮਤ ਨਹੀਂ ਹੈਗੇ ਤੁਹਾਡੀ ਪਾਰਟੀ ਨਾਲ, ਤੁਹਾਡੇ ਪ੍ਰਧਾਨ ਮੰਤਰੀ ਨਾਲ। ਤੇ ਜੋ ਵੀ ਮੈਂ ਵੀ ਲਿਬਰਲ MP ਹੋਵਾਂ ਤੇ ਮੈਂ ਕਹਾਂ ਤਾਂ ਹਰ ਇੱਕ ਪਾਲਿਸੀ ਮੈਂ ਲਿਬਰਲ ਪਾਰਟੀ ਨਾਲ ਐਗਰੀ ਕਰਦਾ, ਫਿਰ ਮੈਂ ਵੀ ਬਲਾਈਂਡ ਪਾਪੀ ਜਿਹਾ ਬਣ ਗਿਆ, ਠੀਕ ਹੈ ਜੀ। ਹਮੇਸ਼ਾ ਤੁਸੀਂ ਸੋਚਣਾ that ਆਪਣੇ ਚੁਣੇ ਹੋਏ ਨੁਮਾਇੰਦਿਆਂ ਦੇ ਵਿੱਚ that ਉਹ honest ਗੱਲ ਕਰਦੇ, ਠੀਕ ਹੈ ਜੀ। ਠੀਕ ਹੈ ਜੀ, you may not agree with us on one policy, but overall ਦੇਸ਼ ਸਾਡਾ ਰਾਈਟ ਡਾਇਰੈਕਸ਼ਨ ਦੇ ਵਿੱਚ ਚੱਲ ਰਿਹਾ, ਠੀਕ ਹੈ ਜੀ। ਸਾਡੀ ਇਕਾਨਮੀ ਬੈਨੀਫਿਟ ਹੋ ਰਹੀ ਆ। if ਅਸੀਂ ਮਿਹਨਤ ਕਰਦੇ ਹਾਂ ਅਸੀਂ ਕਾਮਯਾਬ ਹੋ ਸਕਦੇ ਹਾਂ, ਸਾਡੇ ਬੱਚਿਆਂ ਨੂੰ ਜੌਬ ਮਿਲ ਸਕਦੀਆਂ, ਅਸੀਂ ਵਧੀਆ ਤਰੀਕੇ ਨਾਲ ਕੰਮ ਕਰ ਸਕਦੇ ਹਾਂ, ਵਧੀਆ ਤਰੀਕੇ ਨਾਲ ਰਹਿ ਸਕਦੇ ਹਾਂ। ਇਸ ਚੀਜ਼ਾਂ ਤੇ ਨੰਬਰ 1 ਇਸ਼ੂਜ਼ ਤੇ NAFTA ਤੇ ਆਪਣੇ ਟ੍ਰਾਂਸ ਮਾਊਂਟਨ ਪਾਈਪਲਾਈਨ ਤੇ ਆਪਣੇ ਇਨਵੈਸਟਮੈਂਟ ਇਨ ਦ ਕੰਟਰੀ, ਜੌਬ ਕ੍ਰੀਏਸ਼ਨ, ਅਨਐਮਪਲੋਇਮੈਂਟ ਰੇਟ, ਦ ਲਿਬਰਲ ਪਾਰਟੀ ਇਜ਼ ਓਵਰਵੈਲਮਿੰਗਲੀ ਗਾਟ ਇਟ ਰਾਈਟ। ਦ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨੇ ਮਿਹਨਤ ਕਰਕੇ ਪਾਲਿਸੀਜ਼ ਲੈ ਕੇ ਆਏ, ਉਹ ਪਾਲਿਸੀਜ਼ ਦੀ ਜਿਹੜੀ ਬੈਨੀਫਿਟ ਆ ਉਹ ਹੁਣ ਸਾਨੂੰ ਦਿਸ ਰਹੀ ਆ
ਤੇ ਉਹਦੇ ਕਰਕੇ ਆਈ ਥਿੰਕ ਓਵਰਆਲ ਦਰਸ਼ਕ ਤੇ ਆਪਣੇ ਬ੍ਰੈਂਪਟਨੀਜ਼ ਤੇ ਰੈਜ਼ੀਡੈਂਟਸ ਸਾਡੇ ਨਾਲ ਸਹਿਮਤ ਹੈਗੇ ਆ ਬਟ ਟਾਈਮ ਟੂ ਟਾਈਮ ਉਹ ਡਿਸਐਗਰੀ ਕਰਨਗੇ ਉਹ ਡਿਸਐਗਰੀਮੈਂਟ ਚੰਗੀ ਚੀਜ਼ ਆ ਸਾਡੀ ਡੈਮੋਕ੍ਰੇਸੀ ਵਾਸਤੇ ਵੀਰ ਜੀ ਮੈਂ ਹਮੇਸ਼ਾ ਕਹਿਣਾ ਦੈਟ ਇਫ ਤੁਸੀਂ ਸਾਡੇ ਨਾਲ ਨਹੀਂ ਐਗਰੀ ਕਰੋ ਤੁਸੀਂ ਜ਼ਰੂਰ ਫੋਨ ਕਰੋ ਠੀਕ ਹੈ ਜੀ ਆਪਾਂ ਡਿਬੇਟ ਕਰ ਸਕਦੇ ਹਾਂ ਆਪਾਂ ਗੱਲਬਾਤ ਕਰ ਸਕਦੇ ਹਾਂ ਉਹਦੇ ਵਿੱਚ ਵਧੀਆ ਚੀਜ਼ ਨਿਕਲ ਵੀ ਸਕਦੀ ਆ ਮੇਬੀ ਸਮਥਿੰਗ ਵੀ ਮਿਸਡ ਰਾਜ ਜੀ ਟੋਟਲ ਪਲੇਜ਼ਰ ਤੁਹਾਡੇ ਨਾਲ ਗੱਲਬਾਤ ਕਰਨਾ Thank you, ਵੀਰ ਜੀ। ਬਹੁਤ ਹੀ ਬੇਬਾਕ ਤਰੀਕੇ ਨਾਲ ਤੁਸੀਂ ਸਵਾਲਾਂ ਦੇ ਜਵਾਬ ਦਿੱਤੇ ਐਂਡ ਆਮ ਵੈਰੀ ਹੈਪੀ ਬਿਕਾਜ਼ ਆਫ ਦੈਟ ਜਦ ਵੀ ਤੁਹਾਡੇ ਨਾਲ ਮੁਲਾਕਾਤ ਹੁੰਦੀ ਹੈ ਤੁਸੀਂ ਬਹੁਤ ਹੀ ਬੇਬਾਕ ਤਰੀਕੇ ਨਾਲ ਜਵਾਬ ਦੇਣ ਦਾ ਪੂਰਾ ਰੁਤਬਾ ਰੱਖਦੇ ਹੈਗੇ ਐਂਡ ਦਿਸ ਇਜ਼ ਆਈ ਥਿੰਕ ਦੈਟ ਇਜ਼ ਹਾਊ you've earned the respect in Brampton, not only in Bramptonese South Asian community ਦੇ ਵਿੱਚ overall communities ਦੇ ਵਿੱਚ ਜਿਹੜੀ ਤੁਹਾਡੀ respect is because of the way you answer questions ਬਹੁਤ ਬਹੁਤ ਸ਼ੁਕਰੀਆ ਤੁਸੀਂ ਆਏ ਪ੍ਰਾਈਮ ਪਲੱਸ ਦੇ ਸਟੂਡੀਓ ਥੈਂਕ ਯੂ ਵੀਰ ਜੀ ਬਹੁਤ ਬਹੁਤ ਧੰਨਵਾਦ दोस्तों you're watching Prime Plus TV ਤੇ South Asian Unlimited और ਮੈਂਬਰ ਆਫ ਪਾਰਲੀਮੈਂਟ ਰਾਜ ਗਰੇਵਾਲ ਸਾਹਿਬ ਸਟੂਡੀਓ ਦੇ ਵਿੱਚ ਆਏ ਇੱਕ ਨਹੀਂ ਦੋ ਨਹੀਂ ਬਲਕਿ ਤਿੰਨ ਚਾਰ ਅਲੱਗ-ਅਲੱਗ ਟੌਪਿਕਸ ਦੇ ਉੱਤੇ ਗੱਲਬਾਤ ਕੀਤੀ ਨੈਫਟਾ ਦੇ ਉੱਤੇ ਬੜੇ ਖੁੱਲ ਕੇ ਆਪਣੇ ਬਿਆਨ ਦਿੱਤੇ ਹੈਗੇ ਆ ਰਾਜ ਗਰੇਵਾਲ ਸਾਹਿਬ ਨੇ ਉਹਦੇ ਉੱਤੇ ਰੈਫਿਊਜੀਜ਼ ਦੇ ਬਾਰੇ ਵੀ ਅਸੀਂ ਪੁੱਛਿਆ ਉਹਨਾਂ ਦਾ ਵੀ ਜਵਾਬ ਉਹਨਾਂ ਨੇ ਬੜੇ ਖੁੱਲ ਕੇ ਦਿੱਤਾ ਦੂਸਰਾ ਕੈਨਬਸ ਨੂੰ ਲੈ ਕੇ ਵੀ ਰਾਜ ਗਰੇਵਾਲ ਸਾਹਿਬ ਦੇ ਜਿਹੜੇ ਵੀ ਵਿਊਜ਼ ਆ ਉਹਨਾਂ ਨੇ ਬੇਬਾਕ ਤਰੀਕੇ ਨਾਲ ਤੁਹਾਡੇ ਸਾਹਮਣੇ ਰੱਖੇ ਆ ਵਿਊਅਰਸ ਆਮ ਤੌਰ ਤੇ ਸਾਡੀ ਕੋਸ਼ਿਸ਼ ਹੁੰਦੀ ਆ ਸਾਊਥ ਏਸ਼ੀਅਨ ਅਨਲਿਮਿਟਿਡ ਸ਼ੋਅ ਦੇ ਵਿੱਚ ਕਿ ਅਸੀਂ ਤੁਹਾਡੇ ਸਵਾਲ ਆਪਣੇ ਜਿਹੜੇ ਗੈਸਟ ਨੂੰ ਅਸੀਂ ਇਨਵਾਈਟ ਕਰਦੇ ਆ ਉਹਨੂੰ ਪੁੱਛੇ ਈਵਨ ਫਿਊਚਰ ਦੇ ਵਿੱਚ ਵੀ ਅਸੀਂ ਇਦਾਂ ਦਾ ਹੀ ਕਰਾਂਗੇ ਕਿ ਤੁਹਾਡੇ ਸਵਾਲ ਅਸੀਂ ਆਪਣੇ ਗੈਸਟ ਤੱਕ ਰੱਖਾਂਗੇ ਔਰ ਕੋਸ਼ਿਸ਼ ਹੋਊਗੀ ਕਿ ਸਾਰੇ ਜਿਹੜੇ ਤਿੱਖੇ ਸਵਾਲ ਆ ਜਿਹੜੇ ਕਈ ਵਾਰ ਸਵਾਲਾਂ ਤੋਂ ਕਈ ਗੈਸਟ ਜਿਹੜੇ ਆ ਸ਼ਾਇਦ ਨਹੀਂ ਆਨਸਰ ਕਰਨਾ ਚਾਹੁੰਦੇ ਉਹ ਸਾਰੇ ਸਵਾਲ ਅਸੀਂ ਉਹਨਾਂ ਤੱਕ ਜ਼ਰੂਰ ਰੱਖੀਏ ਤਾਂ ਕਿ ਇੱਕ ਬਹੁਤ ਹੀ ਅਨਬਾਇਸਡ ਜਰਨਲਿਜ਼ਮ ਤੁਹਾਨੂੰ ਪ੍ਰਾਈਮ ਪਲੱਸ ਟੀਵੀ ਸਾਊਥ ਏਸ਼ੀਅਨ ਅਨਲਿਮਿਟਿਡ ਤੇ ਦੇਖਣ ਦਾ ਮੌਕਾ ਮਿਲੇ ਮੈਨੂੰ ਸਨੀ ਜੋਸ਼ੀ ਨੂੰ ਦਿਓ ਇਜਾਜ਼ਤ ਹੁਣ ਮਿਲਾਂਗੇ ਤੁਹਾਡੇ ਨਾਲ ਅਗਲੇ ਹਫਤੇ ਅਗਲੇ ਦਿਨ ਵਿਦ ਅ ਨਿਊ ਗੈਸਟ ਟਿਲ ਦੈਨ ਗੁੱਡ ਬਾਏ ਐਂਡ ਗॉड ਬlesਸ